ਗੁਰੂ ਨਾਨਕ ਕੀ ਵਡਿਆਈ। ਪ੍ਰਗਟ ਪਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਸਾਡੇ ਸਾਰਿਆਂ ਦੇ ਉੱਤੇ ਕੀਤੀ ਹੈ। ਜੋ ਦੂਰੋਂ ਨੇੜਿਓਂ ਚੱਲ ਕੇ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਇਕੱਤਰਿਤ ਹੋਏ ਹਾਂ। ਇਲਾਹੀ ਬਾਣੀ ਦਾ ਕੀਰਤਨ ਬੜੇ ਪਿਆਰ ਸਤਿਕਾਰ ਨਾਲ ਅਸੀਂ ਸਰਵਣ ਕਰ ਰਹੇ ਸੀ। ਸੋ ਆਓ ਕੁਝ ਕੁ ਸਮਾਂ ਗੁਰਮਤ ਗੁਰਬਾਣੀ ਦੀਆਂ ਵਿਚਾਰਾਂ ਨਾਲ ਜੁੜਨ ਦਾ ਯਤਨ ਕਰੀਏ। ਸਾਰੇ ਮਾਈ ਭਾਈ ਫਤਿਹ ਵਿੱਚ ਸਾਂਝ ਪਾਓ ਜੀ। ਗੱਜ ਵੱਜ ਕੇ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ, ਜਿਹਦੇ ਵਿੱਚ ਅਸੀਂ ਪਾਤਸ਼ਾਹ ਜੀ ਦੇ ਬਚਨ ਅਨੇਕਾਂ ਥਾਵਾਂ ਤੇ ਪੜ੍ਹਦੇ ਹਾਂ ਕਿ ਬੰਦਾ ਸੁੱਖ ਦੀ ਤਲਾਸ਼ ਵਿੱਚ ਭਟਕ ਰਿਹਾ ਹੈ, ਸੁੱਖ ਦੀ ਭਾਲ ਦੇ ਵਿੱਚ ਦਿਨ ਰਾਤ ਭਟਕਦਾ ਰਹਿੰਦਾ ਹੈ, ਸੋਚਦਾ ਰਹਿੰਦਾ ਹੈ। ਗੁਰੂ ਸਾਹਿਬ ਆਪਣੀ ਬਾਣੀ ਵਿੱਚ ਵੀ ਇਹ ਬਚਨ ਕਰਦੇ ਨੇ ਕਿ ਸੁੱਖ ਕੋ ਮੰਗੈ ਸਭ ਕੋ ਦੁੱਖ ਨਾ ਮੰਗੈ ਕੋਏ, ਸੁਖ ਹੈ ਕੋ ਦੁੱਖ ਅਗਲਾ ਮਨਮੁਖ ਬੂਝ ਨਾ ਹੋਏ। ਪਾਤਸ਼ਾਹ ਕਹਿੰਦੇ ਨੇ ਹਰ ਇੱਕ ਬੰਦੇ ਦੀ ਜਿਹੜੀ ਡਿਮਾਂਡ ਹੈ, ਜਿਹੜੀ ਮੰਗ ਹੈ ਨਾ, ਉਹ ਸੁੱਖ ਹੈ। ਪਰ ਫਿਰ ਵੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਨੇ, ਮੁਸ਼ਕਲਾਂ ਆਉਂਦੀਆਂ ਨੇ, ਮੁਸੀਬਤਾਂ ਆਉਂਦੀਆਂ ਨੇ। ਵੈਸੇ ਜੇ ਅਸੀਂ ਇਸ ਪੂਰੇ ਬ੍ਰਹਿਮੰਡ ਨੂੰ ਵੇਖੀਏ ਜਾਂ ਪੂਰੀ ਦੁਨੀਆ ਵੱਲ ਨਿਗਾਹ ਮਾਰੀਏ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਜਿਹੜੇ ਰੱਬ ਨੂੰ ਨਹੀਂ ਮੰਨਦੇ ਵੀ ਸਾਰਾ ਕੁਛ ਨਾ ਰੈਂਡਮ ਹੀ ਚੱਲ ਰਿਹਾ ਹੈ। ਮਤਲਬ ਕਿ ਜਿਹੜਾ ਪੂਰਾ ਬ੍ਰਹਿਮੰਡ ਹੈ ਜਾਂ ਧਰਤੀ ਤੇ ਜਿੰਨਾ ਜਨ ਜੀਵਨ ਚੱਲ ਰਿਹਾ ਹੈ ਜਾਂ ਜੋ ਕੁਛ ਵੀ ਹੋ ਰਿਹਾ ਹੈ, ਇਹ ਰੈਂਡਮ ਹੈ, ਆਪਣੇ ਆਪ ਹੀ ਹੋ ਰਿਹਾ, ਇਹਨੂੰ ਕੋਈ ਚਲਾਉਣ ਵਾਲਾ ਨਹੀਂ। ਦੂਜੇ ਤਰ੍ਹਾਂ ਦੇ ਲੋਕ ਉਹ ਨੇ ਜਿਹੜੇ ਇਹ ਕਹਿੰਦੇ ਨੇ ਬਈ ਸਾਰਾ ਕੁਛ ਨੇਚਰ ਕਰ ਰਹੀ ਹੈ, ਕੁਦਰਤ ਕਰ ਰਹੀ ਹੈ, ਪਰਮਾਤਮਾ ਨਾਮ ਦੀ ਕੋਈ ਚੀਜ਼ ਨਹੀਂ, ਸਭ ਕੁਛ ਕੁਦਰਤ ਹੈ। ਬਹੁਤ ਸਾਰੇ ਲੋਕ ਇਸ ਗੱਲ ਤੇ ਰੁਕੇ ਹੋਏ ਨੇ। ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੀ ਗੱਲ ਕਰਦੇ ਹਾਂ ਜਾਂ ਜਪਜੀ ਸਾਹਿਬ ਦੀ ਬਾਣੀ ਤੁਸੀਂ ਪੜ੍ਹਦੇ ਹੋ, ਤੇ ਜਪਜੀ ਸਾਹਿਬ ਵਿੱਚ ਬਕਾਇਦਾ ਇੱਕ ਪੂਰੀ ਪੌੜੀ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦੀ, ਜਿਹਦੇ 'ਚ ਉਹਨਾਂ ਨੇ ਹੁਕਮ ਦੀ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਨੇ ਨਾ ਸਾਰਾ ਕੁਛ ਰੈਂਡਮ ਚੱਲ ਰਿਹਾ ਹੈ, ਮਤਲਬ ਕਿ ਆਪਣੇ ਆਪ, ਨਾ ਸਾਰਾ ਕੁਛ ਨੇਚਰ ਹੈ, ਕੁਦਰਤ ਹੈ, ਨਹੀਂ ਨਹੀਂ, ਇਸ ਤੋਂ ਉੱਤੇ ਵੀ ਕੁਛ ਹੈ। ਉਹਨੂੰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਏਕ ਓਂਕਾਰ ਦਾ ਨਾਮ ਦਿੱਤਾ ਹੈ, ਉਹਨੂੰ ਪ੍ਰਮਾਤਮਾ ਦਾ ਨਾਮ ਦਿੱਤਾ ਹੈ, ਉਹਨੂੰ ਉਹ ਸੁਪਰ ਪਾਵਰ ਦਾ ਨਾਮ ਦਿੱਤਾ ਹੈ, ਜਿਹਦੇ ਬਾਰੇ ਮਹਾਰਾਜ ਕਹਿੰਦੇ ਨੇ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀ, ਹੁਕਮ ਮਿਲੇ ਵਡਿਆਈ। ਨੇਚਰ, ਕੁਦਰਤ ਤੋਂ ਉੱਪਰ ਵੀ ਕਿਸੇ ਦਾ ਹੁਕਮ ਚੱਲਦਾ ਹੈ। ਇਹ ਸਾਰਾ ਬ੍ਰਹਿਮੰਡ, ਇਹ ਸਾਰੀ ਕਾਇਨਾਤ ਉਸ ਦੇ ਹੁਕਮ ਵਿੱਚ ਚੱਲ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਨਾ ਬਹੁਤ ਸਾਰੇ ਸ਼ਬਦ ਅਸੀਂ ਪੜ੍ਹਦੇ ਹਾਂ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚੋਂ ਕਿ ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਵੀ ਸਾਰਾ ਕੁਝ ਉਸ ਰੱਬ ਦੇ ਡਰ ਵਿੱਚ ਹੈ, ਰੱਬ ਦੇ ਭਾਣੇ ਵਿੱਚ ਹੈ, ਬੰਦੇ ਦੇ ਹੱਥ ਵਿੱਚ ਤੇ ਬਹੁਤ ਥੋੜ੍ਹਾ ਹੈ। ਹੁਣ ਤੁਸੀਂ ਜਰਾ ਨਾ ਆਪਣੀ ਜ਼ਿੰਦਗੀ ਵਿੱਚ ਗੌਰ ਕਰਕੇ ਵੇਖਿਓ ਸਾਰੇ ਜਣੇ, ਜਿਹੜੀ ਤੁਹਾਡੀ ਜ਼ਿੰਦਗੀ ਪਿੱਛੇ ਲੰਘ ਗਈ ਹੈ ਨਾ ਪਾਸਟ ਵਿੱਚ, ਕਦੇ ਇਕੱਲੇ ਬਹਿ ਕੇ ਗਿਣਤੀ ਕਰ ਲਿਓ, ਸੋਚ ਕੇ ਵੇਖ ਲਿਓ ਕਿਤੇ ਬਈ 50% ਉਹ ਕੰਮ ਹੋਏ ਹੋਣਗੇ ਜਿਹੜੇ ਤੁਸੀਂ ਸੋਚੇ ਸੀ।
50% ਲਗਭਗ ਉਹ ਕੰਮ ਹੋਣਗੇ ਜਿਨ੍ਹਾਂ ਲਈ ਤੁਸੀਂ ਬੜੀ ਮਿਹਨਤ ਕੀਤੀ ਪਰ ਉਹ ਨਹੀਂ ਹੋਏ, ਜਿਨ੍ਹਾਂ ਲਈ ਬੜਾ ਕੁਝ ਸੋਚਿਆ ਉਹ ਨਹੀਂ ਬਣੇ। ਇਹਦਾ ਮਤਲਬ ਸਾਰਾ ਕੁਝ ਬੰਦੇ ਦੇ ਸੋਚਣ ਨਾਲ ਤੇ ਨਹੀਂ ਹੁੰਦਾ। ਮਤਲਬ ਕਿ ਕੁਝ ਉਹ ਕੰਮ ਹੋ ਗਏ ਜਿਹੜੇ ਅਸੀਂ ਸੋਚੇ ਸੀ, ਬਹੁਤ ਸਾਰੇ ਉਹ ਜਿਹੜੇ ਨਹੀਂ ਹੋਏ, ਜਿਹੜੇ ਸੋਚਦੇ ਵੀ ਰਹੇ, ਜਿਨ੍ਹਾਂ ਬਾਰੇ ਭੱਜਦੇ ਵੀ ਰਹੇ, ਦੌੜਦੇ ਵੀ ਰਹੇ, ਮਿਹਨਤ ਵੀ ਕਰਦੇ ਰਹੇ, ਨਹੀਂ ਹੋਏ। ਮਤਲਬ ਕਿ ਉਹ ਹੋ ਗਏ ਜਿਹੜੇ ਪ੍ਰਮਾਤਮਾ ਦੀ ਸੋਚ ਨਾਲ ਮੈਚ ਕਰ ਗਏ। ਜਿੱਥੇ ਸਾਡੀ ਸੋਚ ਪ੍ਰਮਾਤਮਾ ਦੇ ਹੁਕਮ ਨਾਲ ਮੇਲ ਖਾ ਗਈ ਉਹ ਕੰਮ ਹੋ ਗਏ, ਜਿੱਥੇ ਪ੍ਰਮਾਤਮਾ ਦੇ ਹੁਕਮ ਨਾਲ ਸਾਡੀ ਸੋਚ ਨੇ ਮੇਲ ਨਹੀਂ ਖਾਦਾ ਉਹ ਕੰਮ ਨਹੀਂ ਹੋਏ। ਫਿਰ ਬਹੁਤ ਸਾਰੇ ਉਹ ਕੰਮ ਜਿਨ੍ਹਾਂ ਬਾਰੇ ਅਸੀਂ ਸੋਚਿਆ ਵੀ ਨਹੀਂ ਸੀ, ਉਹ ਕੁਝ ਚੰਗੇ ਵੀ ਹੋ ਗਏ ਔਰ ਕੁਝ ਬਹੁਤ ਬੁਰੇ ਵੀ ਹੋ ਗਏ। ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਹੁੰਦਾ ਹੈ, ਬਹੁਤ ਕੁਝ ਬਿਨਾਂ ਸੋਚਿਆਂ ਚੰਗਾ ਵੀ ਹੋ ਜਾਂਦਾ, ਕਈ ਵਾਰੀ ਸੋਚਿਆ ਵੀ ਨਹੀਂ ਹੁੰਦਾ ਤੇ ਬਹੁਤ ਬੁਰਾ ਵੀ ਹੋ ਜਾਂਦਾ। ਕੁਝ ਉਹ ਹੋ ਜਾਂਦੇ ਨੇ ਜਿਹੜੇ ਸੋਚੇ ਹੁੰਦੇ ਨੇ, ਕੁਝ ਉਹ ਕੰਮ ਨਹੀਂ ਹੁੰਦੇ ਜਿਨ੍ਹਾਂ ਬਾਰੇ ਅਸੀਂ ਬੜਾ ਸੋਚਦੇ ਵੀ ਰਹਿੰਦੇ ਹਾਂ। ਫਿਰ ਇਹਦਾ ਮਤਲਬ ਕਿ ਸਾਡੇ ਹੱਥ ਵਿੱਚ ਨਹੀਂ, ਪ੍ਰਮਾਤਮਾ ਦੇ ਹੱਥ ਵਿੱਚ ਹੈ, ਉਹਦੇ ਹੁਕਮ ਵਿੱਚ ਸਾਰਾ ਕੁਝ ਚੱਲਦਾ ਹੈ। ਤੇ ਅਰਜ਼ ਕਰ ਰਿਹਾ ਸੀ, ਬੇਨਤੀ ਕਰ ਰਿਹਾ ਸੀ ਕਿ ਮਨੁੱਖ ਸੁੱਖ ਲਈ ਭਟਕ ਰਿਹਾ। ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਸੁਲਤਾਨਪੁਰ ਦੀ ਧਰਤੀ ਤੇ ਟਿਕੇ ਹੋਏ ਸਨ, ਆਪ ਜੀ ਨੇ ਉੱਥੇ ਮੋਦੀਖਾਨਾ ਚਲਾਇਆ, 13 ਕਰਕੇ ਵੀ ਤੋਲਦੇ ਰਹੇ, ਲੋਕਾਂ ਨੂੰ ਰੱਬ ਦੇ ਨਾਲ ਜੋੜਦੇ ਰਹੇ। ਤੇ ਲਾਹੌਰ ਤੋਂ ਇੱਕ ਦਿਨ ਸਿੱਖ ਜਿਹਦਾ ਨਾਮ ਸੀ ਭਾਈ ਮਨਸੁਖ, ਗੁਰੂ ਨਾਨਕ ਦੇਵ ਸਾਹਿਬ ਦੇ ਚਰਨਾਂ ਚ ਆਉਣ ਤੋਂ ਪਹਿਲਾਂ ਨਾਮ ਉਹਨਾਂ ਦਾ ਮਨਸੁਖ, ਲਾਹੌਰ ਵਿੱਚ ਉਹ ਇੱਕ ਸ਼ਾਹੂਕਾਰਾ ਕਰਦੇ ਨੇ। ਸ਼ਾਹੂਕਾਰ, ਇੱਕ ਵੱਡੀ ਦੁਕਾਨ ਹੈ ਉਹਨਾਂ ਦੀ, ਚੰਗਾ ਕਾਰੋਬਾਰ ਹੈ, ਧਨ ਦੌਲਤ ਦੀ ਕੋਈ ਕਮੀ ਨਹੀਂ। ਸੁਲਤਾਨਪੁਰ ਦੀ ਧਰਤੀ ਤੇ ਆਏ ਭਾਈ ਭਗੀਰਥ ਜੀ ਨਾਲ ਇੱਕ ਦਿਨ ਉਹਨਾਂ ਨੇ ਆ ਕੇ ਬੇਨਤੀ ਕੀਤੀ ਪਾਤਸ਼ਾਹ ਜੀ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ ਜੀ, ਮੇਰਾ ਨਾਮ ਘਰਦਿਆਂ ਨੇ ਨਾ ਮਨਸੁਖ ਰੱਖਿਆ, ਪਰ ਜੇ ਤੁਸੀਂ ਸੱਚ ਜਾਣੋ ਨਾ ਮੇਰੇ ਅੰਦਰ ਦੀ ਹਾਲਤ, ਜੇ ਤੁਸੀਂ ਪੁੱਛੋ, ਪਰ ਮੇਰੇ ਮਨ ਨੂੰ ਸੁੱਖ ਨਹੀਂ। ਮਤਲਬ ਕਿ ਮੇਰੇ ਮਨ ਨਾਲ, ਮੇਰੇ ਅੰਦਰ ਨਾਲ ਜਿਹੜਾ ਮੇਰਾ ਮਨ ਹੈ ਨਾ, ਉਹਦੇ ਨਾਲ ਮੇਰਾ ਨਾਮ ਬਿਲਕੁਲ ਵੀ ਮੈਚ ਨਹੀਂ ਕਰਦਾ, ਬਿਲਕੁਲ ਉਲਟ ਹੈ। ਮਤਲਬ ਕਿ ਮੇਰੇ ਮਨ ਨੂੰ ਸੁੱਖ ਨਹੀਂ। ਤੇ ਮਨ ਨੂੰ ਸੁੱਖ ਕਿਵੇਂ ਮਿਲੇ, ਇਹ ਸਵਾਲ ਕੀਤਾ ਭਾਈ ਮਨਸੁਖ ਨੇ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਫਿਰ ਉਪਦੇਸ਼ ਕੀਤਾ ਭਾਈ ਮਨਸੁਖ ਨੂੰ। ਕਹਿੰਦੇ, ਭਾਈ ਮਨਸੁਖ, ਜੇ ਤੁਸੀਂ ਮਨ ਦਾ ਸੁੱਖ ਚਾਹੁੰਦੇ ਹੋ ਨਾ, ਫਿਰ ਤੁਹਾਨੂੰ 3 ਹੁਕਮ ਮੰਨਣੇ ਪੈਣੇ ਨੇ, 3 ਬਚਨ ਯਾਦ ਰੱਖਣੇ ਪੈਣੇ ਨੇ ਜੇ ਮਨ ਦਾ ਸੁੱਖ ਚਾਹੁੰਦੇ ਹੋ। ਵੇਖੋ, ਜਿਹੜੀਆਂ ਚੀਜ਼ਾਂ ਪਿੱਛੇ ਅਸੀਂ ਭੱਜ ਰਹੇ ਹਾਂ ਨਾ, ਉਹ ਸਹੂਲਤਾਂ ਨੇ। ਜਿਹੜੀਆਂ ਚੀਜ਼ਾਂ ਲਈ ਅਸੀਂ ਦਿਨ ਰਾਤ ਸੋਚਦੇ ਰਹਿੰਦੇ ਹਾਂ ਨਾ, ਉਹ ਕੇਵਲ ਸਹੂਲਤਾਂ ਨੇ, ਉਹਨਾਂ ਨਾਲ ਅੰਦਰ ਦਾ ਸੁੱਖ ਨਹੀਂ ਮਿਲਦਾ। ਜੇ ਇਹਨਾਂ ਸਹੂਲਤਾਂ ਨਾਲ ਹੀ ਅੰਦਰ ਦਾ ਸੁੱਖ ਮਿਲਦਾ ਹੁੰਦਾ ਤੇ ਤੁਸੀਂ ਹੁਣ ਗੌਰ ਕਰਿਓ, ਅੱਜ ਤੋਂ 100 ਸਾਲ ਪਹਿਲਾਂ ਇੰਨੀਆਂ ਸਹੂਲਤਾਂ ਨਹੀਂ ਸਨ ਹੁੰਦੀਆਂ। ਘਰਾਂ ਵਿੱਚ ਏਸੀ ਨਹੀਂ ਸਨ ਹੁੰਦੇ, ਕਾਰਾਂ ਨਹੀਂ ਸਨ ਹੁੰਦੀਆਂ, ਮੋਬਾਈਲ ਨਹੀਂ ਸਨ ਹੁੰਦੇ, ਇਸ ਤਰ੍ਹਾਂ ਦੇ ਚੰਗੇ ਚੰਗੇ ਮਹਿੰਗੇ ਵਸਤਰ ਕੱਪੜੇ ਨਹੀਂ ਸਨ ਹੁੰਦੇ, ਇੰਨੇ ਖਾਣ ਲਈ ਚੰਗੇ ਭੋਜਨ ਨਹੀਂ ਸਨ ਹੁੰਦੇ। ਪਰ ਬੰਦਾ ਉਦੋਂ ਅੱਜ ਨਾਲੋਂ ਜ਼ਿਆਦਾ ਸੁਖੀ ਸੀ। ਜਿੰਨਾ ਅੱਜ ਦੁਨੀਆ 'ਚ ਡਿਪਰੈਸ਼ਨ, ਟੈਨਸ਼ਨ, ਚਿੰਤਾ, ਸਟ੍ਰੈਸ ਵਧੀ ਹੋਈ ਹੈ ਪੂਰੇ ਸੰਸਾਰ ਵਿੱਚ, ਅੱਜ ਤੋਂ 100 ਸਾਲ ਪਿੱਛੇ ਤੇ ਇੰਨਾ ਨਹੀਂ ਸੀ। ਸਹੂਲਤਾਂ ਉਦੋਂ ਬੜੀਆਂ ਘੱਟ ਸਨ, ਬੜੀਆਂ ਲਿਮਟਿਡ ਸਨ, ਜਾਂ ਹੈ ਹੀ ਨਹੀਂ ਸਨ। ਪਰ ਬੰਦਾ ਜ਼ਿਆਦਾ ਸ਼ਾਂਤ ਸੀ, ਆਨੰਦ ਵਿੱਚ ਸੀ। ਸਟ੍ਰੈਸ, ਡਿਪਰੈਸ਼ਨ ਦਾ ਤੇ ਕਿਸੇ ਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਇਹ ਕੀ ਚੀਜ਼ ਹੈ ਔਰ ਇਹ ਕਿਹੜੀ ਚੀਜ਼ ਦਾ ਇਹ ਨਾਮ ਹੈ। ਫਿਰ ਇਹਦਾ ਮਤਲਬ ਹੈ ਵੀ ਸਹੂਲਤਾਂ ਅੱਜ ਭਾਵੇਂ 100 ਸਾਲ ਬਾਅਦ ਵੱਧ ਗਈਆਂ ਨੇ, ਪਰ ਬੰਦਾ ਸੁਖੀ ਨਹੀਂ ਹੋ ਸਕਿਆ, ਸਗੋਂ ਹੋਰ ਜ਼ਿਆਦਾ ਦੁਖੀ ਹੋ ਗਿਆ, ਹੋਰ ਜ਼ਿਆਦਾ ਪਰੇਸ਼ਾਨ ਹੋ ਗਿਆ, ਟੈਨਸ਼ਨਾਂ ਹੋਰ ਜ਼ਿਆਦਾ ਵੱਧ ਗਈਆਂ ਨੇ। ਇੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਬਈ ਜਿਹੜੀਆਂ
ਇਹ ਬਾਹਰੀ ਸਹੂਲਤਾਂ ਨੇ ਨਾ, ਜਿਨ੍ਹਾਂ ਲਈ ਅਸੀਂ ਭੱਜ ਰਹੇ ਹਾਂ, ਜਿਨ੍ਹਾਂ ਲਈ ਅਸੀਂ ਦਿਨ ਰਾਤ ਚਿੰਤਾ ਕਰਦੇ ਹਾਂ, ਜਿਨ੍ਹਾਂ ਲਈ ਆਪਣੇ ਆਪ ਨੂੰ ਦੂਜਿਆਂ ਨਾਲ ਹਮੇਸ਼ਾ ਤੋਲ ਕੇ ਵੇਖਦੇ ਰਹਿੰਦੇ ਹਾਂ, ਇਹਨਾਂ ਨਾਲ ਅੰਦਰ ਦਾ ਸੁੱਖ ਨਹੀਂ ਮਿਲਦਾ। ਬਾਹਰੋਂ ਅਸੀਂ ਵਿਖਾਵਾ ਕਰ ਸਕਦੇ ਹਾਂ ਦੁਨੀਆ 'ਚ ਵੀ ਮੇਰੇ ਕੋਲ ਆ ਕੁਝ ਹੈ, ਰਿਸ਼ਤੇਦਾਰਾਂ ਨੂੰ ਵਿਖਾ ਸਕਦੇ ਹਾਂ, ਸਾਕ ਸੰਬੰਧੀਆਂ ਨੂੰ ਵਿਖਾ ਸਕਦੇ ਹਾਂ ਵੀ ਮੈਂ ਆ ਕੁਝ ਬਾਹਰੋਂ ਪ੍ਰਾਪਤ ਕਰ ਲਿਆ, ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲਦੀ। ਇਹੀ ਸਵਾਲ ਭਾਈ ਮਨਸੁਖ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਅੱਗੇ ਕੀਤਾ ਸੀ, ਤੇ ਸੁਲਤਾਨਪੁਰ ਦੀ ਧਰਤੀ ਤੇ ਮੇਰੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਨੇ ਆਖਿਆ ਸੀ, ਮਨਸੁਖ ਜੇ ਮਨ ਦਾ ਸੁੱਖ ਚਾਹੁੰਦਾ ਨਾ ਫਿਰ 3 ਬਚਨ ਮੰਨਣੇ ਪੈਣੇ ਆ। ਪਹਿਲਾ ਬਚਨ, ਪਹਿਲਾ ਉਪਦੇਸ਼ ਇਹ ਹੈ, ਜੇ ਮਨ ਦਾ ਸੁੱਖ ਚਾਹੀਦਾ ਨਾ ਫਿਰ ਇਹ ਮੈਂ ਮੇਰੀ ਛੱਡਣੀ ਪੈਣੀ ਹੈ। ਇਹ ਜਿਹੜੀ ਪਕੜ ਹੈ ਨਾ ਸੰਸਾਰ ਦੀ, ਇਹ ਜਿਹੜੀ ਮਮਤਾ ਹੈ, ਇਹਨੂੰ ਘੱਟ ਕਰਨਾ ਪੈਣਾ ਹੈ। ਤੇ ਭਾਈ ਮਨਸੁਖ ਨੇ ਆਖਿਆ, ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਕਿਹੜੀ ਮੈਂ ਮੇਰੀ ਹੈ ਜਿਹਦੀ ਤੁਸੀਂ ਗੱਲ ਕਰਦੇ ਹੋ? ਤੇ ਸਤਿਗੁਰੂ ਕਹਿਣ ਲੱਗੇ, ਮਨਸੁਖ ਮੈਂ ਮੇਰੀ, ਮੇਰਾ ਘਰ, ਮੇਰਾ ਪਰਿਵਾਰ, ਮੇਰਾ ਸਰੀਰ, ਮੇਰੀ ਜ਼ਮੀਨ, ਮੇਰਾ ਧਨ, ਮੇਰੀ ਇੱਜ਼ਤ, ਮੇਰਾ ਰੁਤਬਾ, ਮੇਰੀ ਪਦਵੀ, ਇਹ ਸਾਰਾ ਕੁਝ ਕੀ ਹੈ? ਇਹ ਸਾਰਾ ਕੁਝ ਮੈਂ ਮੇਰੀ ਹੋਈ ਹੈ ਨਾ। ਔਰ ਜਿੰਨਾ ਚਿਰ ਇਹਨੂੰ ਫੜੀ ਰੱਖੇਗਾ ਕਦੀ ਧਰਮ ਦੇ ਰਾਹ ਤੇ ਨਹੀਂ ਤੁਰ ਸਕੇਗਾ। ਔਰ ਸੰਗਤ ਜੀ ਤੁਸੀਂ ਜਰਾ ਗੌਰ ਕਰਿਓ, ਅਸੀਂ ਵੀ ਕਿੰਨੀ ਮੈਂ ਮੇਰੀ ਕਰਦੇ ਹਾਂ ਦਿਨ ਰਾਤ। ਆ ਕੁਛ ਮੇਰਾ, ਪਰਿਵਾਰ ਮੇਰਾ, ਘਰ ਮੇਰਾ, ਜ਼ਮੀਨ ਮੇਰੀ, ਮੇਰਾ ਰੁਤਬਾ ਬੜਾ ਵੱਡਾ ਹੈ, ਮੇਰਾ ਨਾਮ ਬੜਾ ਵੱਡਾ ਹੈ, ਮੇਰੀ ਪਦਵੀ ਬੜੀ ਵੱਡੀ ਹੈ। ਦਿਨ ਰਾਤ ਮੈਂ ਕਰਦਿਆਂ ਹੀ ਲੰਘਦੀ ਹੈ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਮਨਸੁਖ ਜਿੱਦਣ ਮੌਤ ਆਉਂਦੀ ਹੈ ਨਾ, ਮੌਤ, ਇਹ ਜਿਹੜੀ ਮੈਂ ਮੇਰੀ ਬੰਦਾ ਚੁੱਕੀ ਫਿਰਦਾ ਨਾ ਫਾਲਤੂ ਦੀ, 1 ਸੈਕਿੰਡ ਦੇ ਵਿੱਚ ਮੌਤ ਇਹਨੂੰ ਮਿੱਟੀ 'ਚ ਮਿਲਾ ਦਿੰਦੀ ਆ। ਮਿੱਟੀ 'ਚ ਕਿੰਨੀਆਂ ਬੰਦਾ ਡਿਗਰੀਆਂ ਚੁੱਕੀ ਫਿਰਦਾ ਹੈ, ਕਿੰਨੇ ਮੈਡਲ ਚੁੱਕੀ ਫਿਰਦਾ ਹੈ, ਕਿੰਨਾ ਵੱਡਾ ਨਾਮ ਹੈ ਬੰਦੇ ਦਾ, ਕਿੰਨਾ ਰੁਤਬਾ ਹੈ ਦੁਨੀਆ ਦੇ ਵਿੱਚ, ਕਿੰਨਾ ਵੱਡਾ ਪਰਿਵਾਰ ਹੈ, ਕਿੰਨੀ ਜ਼ਮੀਨ ਜਾਇਦਾਦ ਹੈ। ਮੌਤ 1 ਸੈਕਿੰਡ ਦੇ ਵਿੱਚ ਬੰਦੇ ਕੋਲੋਂ ਖੋਹ ਲੈਂਦੀ ਹੈ ਸਾਰਾ ਕੁਝ। ਮੌਤ ਦੇ ਹੱਥ ਇੰਨੇ ਤਗੜੇ ਨੇ, ਬੰਦਾ ਜਿੰਨਾ ਮਰਜ਼ੀ ਕਹਿੰਦਾ ਰਵੇ ਨਾ ਵੀ ਮੈਂ ਬੜਾ ਪਾਵਰਫੁਲ ਹਾਂ, ਮੇਰੇ 'ਚ ਬੜੀ ਤਾਕਤ ਹੈ, ਮੇਰੀ ਬੜੀ ਚੱਲਦੀ ਹੈ ਦੁਨੀਆ 'ਚ, ਮੌਤ 1 ਝਟਕੇ ਦੇ ਵਿੱਚ ਸਾਰਾ ਕੁਝ ਖੋਹ ਕੇ ਬੰਦੇ ਨੂੰ ਮਿੱਟੀ 'ਚ ਮਿਲਾ ਦਿੰਦੀ ਹੈ। ਔਰ ਜਿੰਨਾ ਚਿਰ ਬੰਦੇ ਨੂੰ ਮੌਤ ਭੁੱਲੀ ਹੋਈ ਹੈ ਨਾ, ਬੰਦਾ ਮੈਂ ਹੀ ਕਰਦਾ ਰਹੇਗਾ। ਜਿੱਦਣ ਮੌਤ ਆ ਜਾਏਗੀ ਨਾ, ਯਾਦ ਆ ਜਾਏਗੀ, ਮੌਤ ਦਾ ਖਿਆਲ ਆਉਣ ਲੱਗ ਪਏਗਾ, ਉਦਣ ਮੈਂ ਅੰਦਰੋਂ ਮਿਟ ਜਾਏਗੀ, ਫਿਰ ਤੂੰ ਨਿਕਲਣ ਲੱਗ ਪਏਗਾ ਅੰਦਰੋਂ। ਫਿਰ ਬੰਦਾ ਕਹੇਗਾ ਮੇਰਾ ਤੇ ਕੁਝ ਵੀ ਨਹੀਂ। ਇਹ ਪਰਿਵਾਰ ਵੀ ਇੱਕ ਦਿਨ ਛੱਡਣਾ ਪੈਣਾ ਹੈ, ਇਹ ਘਰ ਵੀ ਛੱਡਣਾ ਪੈਣਾ ਹੈ। ਜਦੋਂ ਦੁਨੀਆ 'ਚ ਆਇਆ ਸੀ ਉਦੋਂ ਵੀ ਖਾਲੀ ਹੱਥ ਹੀ ਆਇਆ ਸੀ, ਉਦੋਂ ਕੋਈ ਨਾਲ ਧਨ ਦੌਲਤ ਦੀਆਂ ਪੰਡਾਂ ਨਹੀਂ ਸੀ ਲੈ ਕੇ ਆਇਆ, ਉਦੋਂ ਨਾਲ ਕੋਈ ਹੀਰੇ ਮੋਤੀ ਸੋਨਾ ਚਾਂਦੀ ਨਾਲ ਨਹੀਂ ਸੀ ਲੈ ਕੇ ਆਇਆ, ਖਾਲੀ ਆਇਆ ਸੀ। ਔਰ ਜਿੱਦਣ 4 ਜਣੇ ਚੁੱਕ ਕੇ ਲੈ ਜਾਣਗੇ ਨਾ ਮੜੀਆਂ ਦੇ ਵਿੱਚ, ਉਦਣ ਵੀ ਖਾਲੀ ਹੱਥ ਹੀ ਜਾਣਾ ਪੈਣਾ ਹੈ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਪਹਿਲੀ ਰੁਕਾਵਟ ਬੰਦੇ ਦੇ ਅੰਦਰ ਦੇ ਸੁੱਖ ਵਿੱਚ ਜਿਹੜੀ ਹੈ ਨਾ, ਉਹ ਮੇਰੀ ਔਰ ਹੰਕਾਰ ਹੈ। ਅਸੀਂ ਸੁੱਖ ਲਈ ਭਟਕ ਰਹੇ ਹਾਂ ਨਾ, ਅੰਦਰ ਬੇਚੈਨ ਰਹਿੰਦਾ ਹੈ। ਇਹਦੀ ਗਹਿਰਾਈ ਵਿੱਚ ਜਿਹੜੀ ਮੇਨ ਜੜ ਹੈ ਨਾ, ਮੇਨ ਰੂਟ ਹੈ ਜਿਹੜੀ ਇਸ ਦੁੱਖ ਦੇ ਪਿੱਛੇ, ਅਸ਼ਾਂਤੀ ਦੇ ਪਿੱਛੇ, ਬੇਚੈਨੀ ਦੇ ਪਿੱਛੇ, ਉਹ ਕਿਤੇ ਨਾ ਕਿਤੇ ਮੇਰੀ ਹੈ। ਬੇਸ਼ੱਕ ਬੰਦੇ ਕੋਲ ਸਾਰਾ ਕੁਝ ਹੈ, ਦਿਨ ਰਾਤ ਤੜਫਦਾ ਰਹਿੰਦਾ। ਕਈ ਇਸ ਤਰ੍ਹਾਂ ਦੇ ਲੋਕ ਵੀ ਸਾਡੇ ਆਲੇ ਦੁਆਲੇ ਹੁੰਦੇ ਨੇ ਜਿਨ੍ਹਾਂ ਨੂੰ ਰੱਬ ਨੇ ਬੜਾ ਕੁਝ ਦਿੱਤਾ ਹੁੰਦਾ, ਬੜਾ ਕੁਝ ਦਿੱਤਾ ਹੁੰਦਾ, ਉਹ ਫਿਰ ਵੀ ਝੂਠ ਬੋਲਦੇ ਨੇ, ਠੱਗੀਆਂ ਮਾਰਦੇ ਨੇ, ਪਤਾ ਨਹੀਂ ਧਨ ਕਮਾਉਣ ਲਈ ਕਿਹੜੇ ਕਿਹੜੇ ਮਾੜੇ ਕਰਮ ਕਰਦੇ ਨੇ। ਤੇ ਸਾਰਾ ਕੁਝ ਕਿਸ ਲਈ ਹੁੰਦਾ ਹੈ? ਮੇਰੀ ਵਾਸਤੇ, ਮੇਰਾ ਨਾਮ ਹੋਰ ਵੱਡਾ ਹੋਵੇ, ਮੇਰਾ ਰੁਤਬਾ ਹੋਰ ਵੱਡਾ ਹੋਵੇ, ਤਾਂ ਕਿ ਮੈਂ ਦੁਨੀਆ ਨੂੰ ਵਿਖਾ ਸਕਾਂ ਕਿ ਮੇਰੇ ਕੋਲ ਇੰਨੀਆਂ ਸਹੂਲਤਾਂ ਨੇ। ਪਰ ਜਿੰਨਾ ਬੰਦਾ ਹੋਰ ਭੱਜਦਾ ਹੈ, ਉਹਨਾਂ ਅੰਦਰੋਂ ਹੋਰ ਦੁਖੀ ਹੁੰਦਾ, ਹੋਰ ਪਰੇਸ਼ਾਨ ਹੁੰਦਾ ਹੈ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਪਹਿਲਾਂ ਛੱਡੋ ਮੇਰੀ ਨੂੰ, ਹੰਕਾਰ ਨੂੰ,
ਪਾਤਸ਼ਾਹ ਦੀ ਬਾਣੀ ਦਾ ਬਚਨ ਵੀ ਹੈ, ਹਉਮੈ ਦੀਰਘ ਰੋਗ ਹੈ। ਕਹਿੰਦੇ ਹੰਕਾਰ ਸਭ ਤੋਂ ਵੱਡਾ ਰੋਗ ਹੈ, ਸਭ ਤੋਂ ਵੱਡਾ। ਕਾਮ ਨੂੰ ਜਿਤਨਾ ਸੁੱਖ ਹੈ, ਕ੍ਰੋਧ ਨੂੰ ਜਿਤਨਾ ਵੀ ਸੁੱਖ ਹੈ, ਬੰਦਾ ਲੋਭ ਨੂੰ ਵੀ ਜਿੱਤ ਲਏਗਾ, ਮੋਹ ਨੂੰ ਵੀ ਜਿੱਤ ਲਏਗਾ। ਜੇ ਚਾਰ ਵਕਾਰ ਵੀ ਜਿੱਤ ਲਏ, ਕਾਮ ਵੀ ਜਿੱਤ ਲਿਆ, ਕ੍ਰੋਧ ਵੀ ਜਿੱਤ ਲਿਆ, ਲੋਭ ਵੀ ਜਿੱਤ ਲਿਆ, ਮੋਹ ਵੀ ਜਿੱਤ ਲਿਆ, ਪਰ ਸਭ ਤੋਂ ਵੱਡਾ ਜਿਹੜਾ ਜਿੱਤਣਾ ਨਾ ਇਹਨਾਂ ਚਾਰ ਵਕਾਰਾਂ ਤੋਂ ਬਾਅਦ ਔਖਾ, ਉਹ ਹੈ ਹੰਕਾਰ। ਕਿਉਂਕਿ ਜੇ ਮਾੜਾ ਜਿਹਾ ਵੀ ਅੰਦਰ ਖਿਆਲ ਆ ਗਿਆ ਨਾ ਵੀ ਮੈਂ ਚਾਰਾਂ ਨੂੰ ਹੀ ਜਿੱਤ ਲਿਆ, ਮੇਰੇ ਵਰਗਾ ਮਹਾਤਮਾ ਕੋਈ ਨਹੀਂ, ਮੇਰੇ ਵਰਗਾ ਸਿਆਣਾ ਬੰਦਾ ਕੋਈ ਨਹੀਂ, ਮੇਰੇ 'ਚ ਲਾਲਚ ਨਹੀਂ, ਮੇਰੇ 'ਚ ਕ੍ਰੋਧ ਨਹੀਂ, ਮੇਰੇ 'ਚ ਕਾਮ ਨਹੀਂ, ਸਮਝ ਲਓ ਉਦੋਂ ਹੀ ਮੋਢਿਆਂ ਤੇ ਆ ਕੇ ਹੰਕਾਰ ਸਵਾਰ ਹੋ ਗਿਆ। ਹੰਕਾਰ ਬੜਾ ਸੂਖਸ਼ਮ ਹੈ, ਬੜਾ ਬਰੀਕ ਹੈ। ਅਸੀਂ ਤੇ ਕਈ ਵਾਰੀ ਸੇਵਾ ਕਰਦੇ ਹਾਂ, ਉਹਦਾ ਵੀ ਹੰਕਾਰ ਕਰਨ ਲੱਗ ਪੈਂਦੇ ਹਾਂ। ਮੈਂ ਅੰਮ੍ਰਿਤ ਵੇਲੇ ਉੱਠਦਾ ਜੀ, ਮੇਰੇ ਵਰਗਾ ਕੋਈ ਗਿਆਨੀ ਨਹੀਂ ਹੋ ਸਕਦਾ, ਧਾਰਮਿਕ ਬੰਦਾ ਨਹੀਂ ਹੋ ਸਕਦਾ, ਇਹਦਾ ਵੀ ਹੰਕਾਰ ਕਰਨ ਲੱਗ ਪੈਂਦੇ ਹਾਂ। ਮੈਂ ਗੁਰਬਾਣੀ ਬੜੀ ਪੜ੍ਹਦਾ, ਬਾਕੀ ਤੇ ਸਾਰੀ ਦੁਨੀਆ ਪਾਪੀ ਹੈ, ਮੈਂ ਬੜਾ ਪੁੰਨੀ ਆ, ਮੈਂ ਸਾਰਾ ਦਿਨ ਬਾਣੀ ਪੜ੍ਹਦਾ ਰਹਿਣਾ। ਜਦੋਂ ਇਹ ਖਿਆਲ ਆ ਗਿਆ ਨਾ, ਸਮਝ ਲਓ ਉਦੋਂ ਵੀ ਸਿਰ ਤੇ ਆ ਕੇ ਹੰਕਾਰ ਬਹਿ ਗਿਆ। ਮੈਂ ਸੇਵਾ ਬੜੀ ਕਰਦਾ, ਮੇਰੇ ਮਹੱਲੇ 'ਚ, ਮੇਰੇ ਇਲਾਕੇ 'ਚ, ਮੇਰੇ ਪਿੰਡ 'ਚ ਕੋਈ ਇੰਨੀ ਸੇਵਾ ਨਹੀਂ ਕਰਦਾ ਹੋਣਾ ਜਿੰਨੀ ਸੇਵਾ ਮੈਂ ਗੁਰੂ ਘਰ ਜਾ ਕੇ ਕਰਦਾ। ਜਿੱਦਣ ਇਹ ਖਿਆਲ ਆ ਗਿਆ ਨਾ, ਸਮਝ ਲਓ ਹੰਕਾਰ ਮੋਢਿਆਂ ਤੇ ਆ ਕੇ ਸਵਾਰ ਹੋ ਗਿਆ, ਤੇਰਾ ਸਾਰਾ ਕੁਝ ਕੀਤਾ ਕਰਾਇਆ ਹੀ ਵਿਅਰਥ ਹੋ ਗਿਆ। ਦੂਜਾ ਬਚਨ ਪਾਤਸ਼ਾਹ ਜੀ ਨੇ ਜਿਹੜਾ ਕੀਤਾ ਸੀ ਨਾ, ਭਾਣੇ ਵਿੱਚ ਰਹਿਣਾ, ਹੁਕਮ ਵਿੱਚ ਰਹਿਣਾ। ਪਹਿਲਾ ਹੰਕਾਰ ਨਹੀਂ ਕਰਨਾ, ਤੇ ਦੂਜਾ ਰੱਬ ਦੇ ਹੁਕਮ ਵਿੱਚ ਰਹਿਣਾ, ਕਿ ਸਾਰਾ ਕੁਝ ਉਹਦੇ ਹੁਕਮ ਵਿੱਚ ਹੀ ਹੁੰਦਾ ਹੈ। ਜੇ ਦੁੱਖ ਆਇਆ ਤੇ ਉਹਦੇ ਹੁਕਮ 'ਚ ਹੈ, ਜੇ ਸੁੱਖ ਹੈ ਤੇ ਇਹ ਵੀ ਉਹਦੇ ਹੁਕਮ 'ਚ ਹੈ। ਅਕਸਰ ਹੀ ਤੁਸੀਂ ਵੇਖਦੇ ਹੋ ਨਾ, ਜਦੋਂ ਕੋਈ ਬੰਦਾ ਕਾਮਯਾਬ ਹੋ ਜਾਂਦਾ ਜਾਂ ਕਿਸੇ ਨੂੰ ਕੁਝ ਮਿਲ ਜਾਏ, ਤਰੱਕੀ ਮਿਲ ਜਾਏ ਜਾਂ ਕਿਸੇ ਕੰਮ 'ਚ ਉਹਨੂੰ ਸਫਲਤਾ ਮਿਲ ਜਾਏ, ਉਹ ਬੰਦਾ ਕਦੇ ਨਹੀਂ ਕਹੇਗਾ ਵੀ ਇਹ ਕਿਸਮਤ ਨਾਲ ਮਿਲਿਆ ਜਾਂ ਰੱਬ ਦੀ ਕਿਰਪਾ ਨਾਲ। ਕੋਈ ਵਿਰਲੇ ਹੁੰਦੇ ਨੇ, ਉਹ ਕਹੇਗਾ ਵੀ ਮਿਹਨਤ ਬੜੀ ਕੀਤੀ, ਅਸੀਂ ਹਾਰਡ ਵਰਕ ਬੜਾ ਕੀਤਾ, ਭੱਜ ਦੌੜ ਬੜੀ ਕੀਤੀ, ਮੈਂ ਇਹ ਸਿਆਣਪ ਵਰਤੀ ਤਾਂ ਇਹ ਸਾਰਾ ਕੁਝ ਹੋਇਆ। ਔਰ ਜਿਹੜਾ ਬੰਦਾ ਫੇਲ ਹੋ ਜਾਏ ਕਿਸੇ ਕੰਮ 'ਚ, ਕਿਸੇ ਦਾ ਕੋਈ ਬਿਜ਼ਨਸ ਫੇਲ ਹੋ ਜਾਏ, ਕੰਮ ਧੰਦਾ ਫੇਲ ਹੋ ਜਾਏ, ਮੰਨ ਲਓ ਕਿਸੇ ਵੀ ਰਾਹ ਤੇ ਤੁਰਦਿਆਂ ਕਾਮਯਾਬੀ ਨਾ ਮਿਲੇ ਕਿਸੇ ਕਾਰਜ ਵਿੱਚ, ਉਹ ਬੰਦਾ ਹਮੇਸ਼ਾ ਸਾਰਾ ਕੁਝ ਕਿਸਮਤ ਤੇ ਸੁੱਟ ਦੇਗਾ। ਜਿਹੜੇ ਕਾਮਯਾਬ ਹੁੰਦੇ ਨੇ ਉਹ ਹਮੇਸ਼ਾ ਮਿਹਨਤ ਤੇ ਲੈ ਆਉਂਦੇ ਨੇ ਗੱਲ, ਤੇ ਜਿਹੜੇ ਫੇਲ ਹੁੰਦੇ ਨੇ ਉਹ ਸਾਰਾ ਕੁਝ ਕਿਸਮਤ ਤੇ ਲੈ ਜਾਂਦੇ ਨੇ। ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਨਾ ਕੱਲਾ ਮਿਹਨਤ ਨਾਲ ਕੁਝ ਹੁੰਦਾ ਹੈ, ਬੰਦੇ ਦਾ ਕਰਮ ਵੀ ਕਈ ਵਾਰ ਸਾਥ ਦਿੰਦਾ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, एक ही बाप के दो बेटे लेकिन किस्मत जुदा जुदा है, एक शाहे नामवर है, एक दर बदर गदा है। ਇੱਕੋ ਹੀ ਪਿਓ ਦੇ ਘਰ ਵਿੱਚ ਦੋ ਪੁੱਤਰਾਂ ਦਾ ਜਨਮ ਹੋਇਆ, ਇੱਕ ਬੜਾ ਅਮੀਰ ਬਣ ਗਿਆ, ਇੱਕ ਦਰ ਦਰ ਤੇ ਭਟਕ ਰਿਹਾ। ਕਿਉਂ? ਕੋਈ ਕਰਮ ਹੀ ਸੀ ਨਾ। ਵਿਦਿਆ ਉਹਨਾਂ ਨੂੰ ਸੇਮ ਦਿੱਤੀ ਗਈ, ਮਿਹਨਤ ਉਹਨਾਂ ਨੇ ਸੇਮ ਕੀਤੀ, ਇੱਕ ਦਾ ਕਰਮ ਸਾਥ ਦੇ ਗਿਆ, ਪਰ ਇੱਕ ਦੀ ਜਿਹੜੀ ਮਿਹਨਤ ਹੈ ਉਹਨੇ ਸਾਥ ਨਹੀਂ ਦਿੱਤਾ, ਉਹਦੀ ਕਿਸਮਤ ਨੇ ਸਾਥ ਨਹੀਂ ਦਿੱਤਾ। ਪਰਮਾਤਮਾ ਦੇ ਹੁਕਮ ਵਿੱਚ ਹੁੰਦਾ ਬਹੁਤ ਕੁਝ, ਤੇ ਸਤਿਗੁਰੂ ਕਹਿੰਦੇ ਜਿੱਦਣ ਤੂੰ ਇਹ ਗੱਲ ਮੰਨ ਲਏਗਾ ਨਾ ਵੀ ਹੁਕਮ 'ਚ ਹੁੰਦਾ, ਉਦਣ ਅੰਦਰੋਂ ਲੜਨਾ ਬੰਦ ਕਰ ਦੇਗਾ, ਉਦਣ ਸਾਰੇ ਪਛਤਾਵੇ ਖਤਮ ਹੋ ਜਾਣਗੇ। ਅਸੀਂ ਪਛਤਾਉਂਦੇ ਰਹਿੰਦੇ ਨਾ ਅੰਦਰੋਂ ਵੀ ਜੇ ਮੈਂ ਜ਼ਿੰਦਗੀ 'ਚ ਉਦੋਂ ਇੰਜ ਨਾ ਕਰਦਾ ਤੇ ਇੰਜ ਹੋ ਜਾਂਦਾ, ਮੈਂ ਇਸ ਤਰ੍ਹਾਂ ਕਰ ਲੈਂਦਾ ਤੇ ਇਸ ਤਰ੍ਹਾਂ ਹੋ ਜਾਣਾ ਸੀ। ਪਛਤਾਉਂਦੇ ਆ ਤੇ ਬੜੇ ਦੁਖੀ ਵੀ ਹੁੰਨੇ ਆ, ਲੜਦੇ ਆ ਨਾ ਆਪਣੇ ਆਪ ਨਾਲ। ਪਰ ਨਹੀਂ ਸੰਗਤ ਜੀ, ਉਹ ਜਦੋਂ ਸਮਾਂ ਸੀ ਨਾ, ਉਹ ਟਾਈਮ ਸੀ ਜਦੋਂ ਜਿਹੜੇ ਸਮੇਂ ਬਾਰੇ ਅਸੀਂ ਕਹਿ ਰਹੇ ਹਾਂ, ਉਸ ਸਮੇਂ ਦੀ ਸਿਚੁਏਸ਼ਨ ਉਸ ਤਰ੍ਹਾਂ ਦੀ ਹੋਣੀ ਹੈ ਜਾਂ ਰੱਬ ਨੇ ਸਾਡੇ ਕੋਲ ਉਸੇ ਤਰ੍ਹਾਂ ਕਰਾਉਣਾ ਸੀ, ਉਹਦੇ ਹੁਕਮ ਵਿੱਚ ਹੋਣਾ ਸੀ। ਤੇ ਸਤਿਗੁਰ ਦੀ ਬਾਣੀ ਵੀ ਇਹ ਕਹਿੰਦੀ ਹੈ ਵੀ ਜਦੋਂ ਹੁਕਮ ਮੰਨ ਲਏਗਾ ਨਾ, ਹੁਕਮ 'ਚ ਆ ਜਾਏਗਾ। ਜਿੱਦਣ ਤੁਸੀਂ ਇਹ ਸੋਚਣ ਲੱਗ ਪਓਗੇ ਨਾ ਵੀ ਉਦੋਂ ਵੀ ਉਹਦੇ ਹੁਕਮ ਵਿੱਚ ਹੀ ਹੋਇਆ, ਅੱਜ ਵੀ ਉਹਦੇ ਹੁਕਮ ਵਿੱਚ ਹੋ ਰਿਹਾ, ਮੇਰੇ ਹੱਥ ਵਿੱਚ ਨਹੀਂ ਸੀ, ਉਦੋਂ ਉਹਦੇ ਹੁਕਮ ਵਿੱਚ ਸੀ, ਉਹਨੇ ਆਪਣੇ ਆਪ ਮੇਰੇ ਕੋਲੋਂ ਇਸ ਤਰ੍ਹਾਂ ਕਰਾ ਦਿੱਤਾ, ਫਿਰ ਪਛਤਾਵਾ ਕਰਨ ਦੀ ਤੇ ਕੋਈ ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ। ਫਿਰ ਪਛਤਾਵਾ ਸਾਨੂੰ ਅੰਦਰੋਂ ਦੁਖੀ ਨਹੀਂ ਕਰੇਗਾ, ਫਿਰ ਹੁਕਮ ਵਿੱਚ ਜਾਉਣ ਲੱਗ ਪਾਂਗੇ। ਇੱਕ ਨਾ ਦੁਨੀਆ ਦੇ ਉੱਤੇ ਬੜਾ ਵੱਡਾ ਹਕੀਮ ਹੋਇਆ, ਹਿਕਮਤ ਦਾ ਬਾਦਸ਼ਾਹ ਜਿਹਨੂੰ ਕਿਹਾ ਜਾਂਦਾ, ਲੁਕਮਾਨ।
बड़ा उन्हां दा दुनिया च नाम है, हिकमत दी दुनिया च, या जिहड़े हकीम हुंदे ने, वैद हुंदे ने, उन्हां च जिहड़ा सब तो वड्डा अज तक नाम होया लुकमान। कहंदे ने लुकमान उन्हां दा जन्म एक गरीब परिवार विच होया सी ते उन्हां नूं एक अमीर बंदे ने किसी बाजार विचों खरीद लिया। छोटे बच्चे सी उदों, ये नहीं भी उदों ही बच्चे विकदे हुंदे सी। अज भी तुहाडे सामने पता नहीं इस तरह के बहुत सारे लोगों ने धंधे चलाए हुए ने भी बच्चों नूं वेचिया जांदा है, चुक चुक के उन्हां कोलों भीख मंगाई जाती है। की कुछ हुंदा है दुनिया च, अज भी हुंदा है ते सदियां पहलां भी इस तरह हुंदा सी। इस तरह के माड़े धंधे उदों भी लोग करदे सी। लुकमान नूं किसे मंडी दे विचों या किसे कोलों एक बहुत अमीर बंदे ने खरीद के घर लै आंदा ते उहदा काम ही यह सी भी बच्चियां नूं, लोकां नूं, बंदियां नूं, गुलामां नूं खरीदना ते अगे जिहड़ा होर वेच देना। जदों घर ले आया तो उहदी घरवाली कहन लगी, वेख के कहिंदी भी आ बच्चा बड़ा सोहना है ते बड़ा सियाणा लगदा है, वेखण च बड़ा मासूम लगदा है, इहनूं असीं अगे नहीं वेचांगे, इहनूं अपने घर च ही रखांगे, इहनूं पालांगे, वड्डा करांगे, ये साडे घर च ही रहेगा। ते जिहड़ा वो खरीद के लिआया सी बंदा, वो अपनी घरवाली नूं कहन लगा भी चलो ठीक है, इस बच्चे नूं असीं पाल लवांगे। लुकमान नूं पालिया गया, लुकमान वड्डा हो गया। एक दिन घर दे विच वो जिहड़ा मालक सी घर दा, क्योंकि होर भी बहुत सारे बच्चे सी, वो कितों खरबूजे खरीद के लिआया। 3 खरबूजे लिया के कट्टे गए। 2 खरबूजे बड़े मिठे निकले, उन्हां नूं बाकी परिवारां च वंड दिता। जिहड़ा कौड़ा खरबूजा सी ना, वो लुकमान नूं दे दिता, क्योंकि वितकरा ते करदी सी, रखिया ते तां सी, घर विच भी गुलाम बन के रहेगा, घर दा काम धंधा करिया करेगा। लुकमान दे अगे जदों खरबूजा कट के रखिया गया, जिहड़े मिठे खरबूजे सी परिवार ने खा लए ते लुकमान ने वो कौड़ा खरबूजा खाना शुरू किया। जदों कट के खाना शुरू किया, हालांकि परिवार नूं पता सी भी ये खरबूजा बड़ा कौड़ा है, वो बड़ा झूम झूम के नंद च खा रहा है, बड़ा खुश हो के सारा खरबूजा खा लिया। ते जिहड़ा मालक सी वो बड़ा हैरान होया, कहंदा कमाल हो गई, सानू पता सी भी खरबूजा बड़ा कौड़ा है, पर तू किवें बड़े स्वाद नाल झूम झूम के नंद च ही खा गया बड़ा खुश हो के, ये क्यों? ते लुकमान ने जवाब दिता, कहंदा मालक जी, जिद्दन दा तुसीं मैनूं घर च लैके आए हो, पाल के वड्डा कीता है, तुहाडे हत्थों बड़ियां चीज़ां लैके खादियां ने, ते ये जिहड़ी चीज़, ये बख्शिश जिहड़ी तुहाडे हत्थ चों अज मैनूं मिली है ना, ते जे मैं अज शिकायतां करन लग पैंदा, अगों कहण लग पैंदा भी बड़ी कौड़ी है, ते मेरे वर्गा एहसान फरामोश कोई होर बंदा नहीं सी होना। तुहाडे हत्थां चों मिठियां चीज़ां खा खा के ये आदत ही बन गई है कि जे तुसी अज मैनूं जहर भी दे दिओगे ना, वो भी मैनूं मिठा लगेगा। ते नाले मैं ये सोचदा कि उन्हां लोकां तो ते मैं चंगा ही आ ना, ਜਿਹੜੇ ਲੋਕਾਂ ਨੂੰ ਜਿਨ੍ਹਾਂ ਦੇ ਮਾਲਕ ਲੂਣ ਨਾਲ ਰੋਟੀ ਦੇ ਦਿੰਦੇ ਨੇ, ਉਹਨਾਂ ਤੋਂ ਤਾਂ ਚੰਗਾ ਹੀ ਆ ਨਾ। ਜਿਹੜੇ ਲੋਕਾਂ ਨੂੰ, ਜਿਹੜੇ ਗੁਲਾਮਾਂ ਨੂੰ ਮਾਲਕ ਰੋਜ਼ ਸਵੇਰੇ ਸ਼ਾਮ ਕੁੱਟਦੇ ਨੇ, ਉਹਨਾਂ ਨਾਲੋਂ ਤਾਂ ਤੁਸੀਂ ਮੇਰੇ ਮਾਲਕ ਚੰਗੇ ਹੀ ਹੋ ਨਾ। ਚਲੋ ਕੀ ਹੋਇਆ ਜੇ ਕੌੜਾ ਖਰਬੂਜਾ ਦੇਤਾ। ਇਹ ਗੱਲ ਕਹੀ ਤੇ ਜਿਹੜਾ ਮਾਲਕ ਸੀ ਨਾ ਬੜਾ ਖੁਸ਼ ਹੋਇਆ, ਕਹਿੰਦਾ ਤੂੰ ਤੇ ਕਮਾਲ ਦੀ ਗੱਲ ਕਰਤੀ, ਮੇਰਾ ਦਿਲ ਹੀ ਜਿੱਤ ਲਿਆ, ਜਾ ਮੈਂ ਤੈਨੂੰ ਅੱਜ ਆਜ਼ਾਦ ਕਰਦਾ, ਚਲਾ ਜਾ, तेरियां मैं सारियां जंजीरां ਜਿਹੜੀਆਂ ਬੰਦਸ਼ਾਂ ਦੀਆਂ ਪਾਈਆਂ ਹੋਈਆਂ ਸਨ ਨਾ ਖੋਲਦਾ, ਜਾ ਚਲਾ ਜਾ ਜਿੱਥੇ ਤੇਰਾ ਜੀ ਕਰਦਾ, ਪਿੱਛੇ ਪਰਿਵਾਰ ਕੋਲ ਮੁੜ ਜਾ। ਤੇ ਲੁਕਮਾਨ ਨੇ ਆਖਿਆ ਹੱਥ ਜੋੜ ਕੇ, ਕਹਿੰਦਾ ਮਾਲਕ ਜੀ ਕਿਹੜਾ ਪਰਿਵਾਰ, ਛੋਟਿਆਂ ਹੁੰਦਿਆਂ ਹੀ ਮੈਂ ਘਰਦਿਆਂ ਨਾਲੋਂ ਵਿਛੜ ਗਿਆ ਸੀ, ਉਹਨਾਂ ਲਈ ਤੇ ਮੈਂ ਮਰ ਚੁੱਕਿਆ, ਔਰ ਜੇ ਮੈਂ ਵਾਪਸ ਵੀ ਜਾਵਾਂਗਾ ਪਤਾ ਨਹੀਂ ਉਹ ਮੈਨੂੰ ਪਛਾਣਨਗੇ ਕਿ ਨਹੀਂ ਪਛਾਣਨਗੇ, ਉਹ ਮੈਨੂੰ ਵੇਖ ਕੇ ਪਛਾਣ ਵੀ ਸਕਣਗੇ ਕਿ ਨਹੀਂ ਪਛਾਣ ਸਕਣਗੇ। इस करके मेरा एक घर, ये बार, ये सारा कुछ यही है, सब कुछ यही है, इस करके मैं घर छड्ड के नहीं जावांगा। कहंदे ने मालक इन्ना खुश होया, उन्हें अपनी पूरी जमीन जायदाद जो कुछ भी सी उसे दिन लुकमान दे नाम कर दिता। कहंदा तैनूं गुलाम बना के पालिया सी, गुलाम समझ के लियांदा सी, पर तूं ते
ਮੇਰੇ ਬੱਚਿਆਂ ਦੇ ਨਾਲੋਂ ਵੀ ਕਿਤੇ ਉੱਪਰ ਮੇਰੀ ਇੱਜ਼ਤ ਕਰਨ ਵਾਲਾ ਨਿਕਲਿਆ। ਜਿਹੜਾ ਰਿਸ਼ਤਾ ਤੂੰ ਮੇਰੇ ਨਾਲ ਅੰਦਰ ਦਾ ਜੋੜ ਲਿਆ ਨਾ, ਉਹ ਮੇਰਾ ਪਰਿਵਾਰ ਵੀ ਮੇਰੇ ਨਾਲ ਨਹੀਂ ਜੋੜ ਪਾਇਆ। ਲੁਕਮਾਨ ਬਾਦ ਵਿੱਚ ਇੱਕ ਬੜਾ ਵੱਡਾ ਹਕੀਮ ਹੋਇਆ। ਅੱਜ ਵੀ ਜਿੱਥੇ ਹਿਕਮਤ ਦੀ ਗੱਲ ਚੱਲਦੀ ਹੈ ਤੇ ਦੁਨੀਆ ਦੇ ਵਿੱਚ ਸਭ ਤੋਂ ਉੱਪਰ ਜਿਹੜਾ ਨਾਮ ਆਉਂਦਾ ਉਹ ਲੁਕਮਾਨ ਦਾ ਆਉਂਦਾ ਹੈ। ਤੇ ਸੰਗਤ ਜੀ, ਇਸ ਕਹਾਣੀ ਚੋਂ ਸਾਨੂੰ ਕੀ ਸਿੱਖਣ ਵਾਸਤੇ ਮਿਲਦਾ ਹੈ? ਹੁਕਮ ਵਿੱਚ ਰਹਿਣਾ, ਹੁਕਮ ਵਿੱਚ ਕਿਵੇਂ ਰਿਹਾ ਜਾਂਦਾ ਹੈ। ਜੇ ਅਨੇਕਾਂ ਸੁੱਖ ਪ੍ਰਮਾਤਮਾ ਨੇ ਦਿੱਤੇ ਨੇ, ਜੇ ਇੱਕ ਦੁੱਖ ਜ਼ਿੰਦਗੀ 'ਚ ਆ ਗਿਆ, ਸਾਰੇ ਸੁੱਖ ਭੁਲਾ ਕੇ ਇੱਕ ਦੁੱਖ ਲਈ ਸ਼ਿਕਾਇਤ ਕਰਨ ਲੱਗ ਜਾਣਾ, ਇਸ ਤੋਂ ਵੱਡਾ ਕੋਈ ਅਹਿਸਾਨ ਫਰਮੋਸ਼ ਬੰਦਾ ਨਹੀਂ ਹੋ ਸਕਦਾ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ 10 ਵਸਤੂ ਲੈ ਪਾਛੈ ਪਾਵੈ। ਸੁਖਮਣੀ ਸਾਹਿਬ ਦਾ ਬਚਨ ਹੈ ਗੁਰੂ ਅਰਜਨ ਦੇਵ ਸਾਹਿਬ ਜੀ ਦਾ। 10 ਵਸਤੂ, 10 ਚੀਜ਼ਾਂ ਲੈ ਲਈਆਂ ਪ੍ਰਮਾਤਮਾ ਕੋਲੋਂ, ਮੰਗ ਲਈਆਂ, ਮਿਲ ਗਈਆਂ। 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। 11ਵੀਂ ਚੀਜ਼ ਦੀ ਡਿਮਾਂਡ ਕਰਤੀ, ਮੈਨੂੰ ਪੁੱਤਰ ਚਾਹੀਦਾ, ਮੈਨੂੰ ਹੋਰ ਜ਼ਮੀਨ ਚਾਹੀਦੀ ਹੈ, ਮੈਨੂੰ ਹੋਰ ਧਨ ਚਾਹੀਦਾ। ਅਸੀਂ ਡਿਮਾਂਡਾਂ ਹੀ ਲੈ ਕੇ ਆਉਂਦੇ ਆ ਨਾ ਗੁਰੂ ਘਰ। ਮੇਰੇ ਖਿਆਲ ਨਾਲ ਕੋਈ 100 ਚੋਂ ਵਿਰਲਾ ਹੀ ਹੋਣਾ ਗੁਰਮੁਖ ਪਿਆਰਾ ਜਿਹੜਾ ਕਦੇ ਕੋਈ ਅਰਦਾਸ ਲਿਖਾਉਂਦਾ ਹੋਣਾ ਵੀ ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ੋ, ਅੰਮ੍ਰਿਤ ਵੇਲਾ ਬਖਸ਼ੋ, ਗੁਰਬਾਣੀ ਨਾਲ ਜੋੜੋ, ਪਾਤਸ਼ਾਹ ਮੇਰਾ ਹੰਕਾਰ ਖਤਮ ਹੋ ਜਾਏ, ਮੇਰੀ ਖਤਮ ਹੋ ਜਾਏ। ਕੋਈ ਤੁਸੀਂ ਸੁਣੀ ਹੈ ਕਦੇ ਅਰਦਾਸ ਇਸ ਤਰ੍ਹਾਂ ਦੀ? ਕਦੇ ਕੋਈ ਹਜ਼ਾਰਾਂ ਚੋਂ ਇੱਕ। ਬਾਕੀ ਤੇ ਸਾਡੀਆਂ ਡਿਮਾਂਡਾਂ ਹੀ ਹੁੰਦੀਆਂ ਨੇ ਨਾ। ਮੇਰੇ ਬੱਚੇ ਵਿਦੇਸ਼ ਚਲੇ ਜਾਣ, ਕੋਈ ਕਹਿੰਦਾ ਵਿਦੇਸ਼ ਪਹੁੰਚ ਗਏ ਨੇ ਪੱਕੇ ਹੋ ਜਾਣ, ਕੋਈ ਕਹਿੰਦਾ ਪੱਕੇ ਹੋ ਗਏ ਨੇ ਜੀ ਕਾਰੋਬਾਰ ਸੈੱਟ ਹੋ ਜੇ, ਕੋਈ ਕਹਿੰਦਾ ਜੀ ਹੋਰ ਜ਼ਮੀਨ ਜਾਇਦਾਦ ਮਿਲ ਜੇ, ਕੋਈ ਕਹਿੰਦਾ ਜੀ ਹੋਰ ਧਨ ਮਿਲ ਜੇ। ਅਸੀਂ ਆਪਣੀਆਂ ਡਿਮਾਂਡਾਂ ਲੈ ਕੇ ਆਉਂਦੇ ਆ, ਲੈ ਕੇ ਆਉਣੀਆਂ ਵੀ ਚਾਹੀਦੀਆਂ ਨੇ, ਕਿਉਂਕਿ ਸਾਡਾ ਗੁਰੂ ਘਰ ਹੈ, ਸਾਡੇ ਗੁਰੂ ਸਾਹਿਬ ਨੇ, ਅਸੀਂ ਇਹਨਾਂ ਕੋਲੋਂ ਮੰਗਣਾ ਹੈ। ਕੋਈ ਮਾੜਾ ਨਹੀਂ, ਮੰਗਣਾ ਚਾਹੀਦਾ। ਜਿੱਥੋਂ ਨਹੀਂ ਮੰਗਾਂਗੇ ਤੇ ਹੋਰ ਕਿੱਥੋਂ ਮੰਗਣਾ? ਪਰ ਜਿੱਥੇ ਸਾਰਾ ਕੁਝ ਮੰਗਦੇ ਹੋ ਉੱਥੇ ਵੀ ਮੰਗਿਆ ਕਰੋ, ਸੱਚੇ ਪਾਤਸ਼ਾਹ ਮੇਰੀ ਔਲਾਦ ਜਿਹੜੀ ਮੈਂ ਤੇਰੇ ਕੋਲੋਂ ਮੰਗਦਾ ਰਿਹਾ ਨਾ, ਪੁੱਤਰ ਮੰਗਦਾ ਰਿਹਾ ਤੇਰੇ ਕੋਲੋਂ ਅਰਦਾਸਾਂ ਕਰ ਕਰਕੇ, ਤੇ ਪੁੱਤਰ ਤੁਸੀਂ ਦੇ ਤਾਂ ਮੈਨੂੰ, ਹੁਣ ਕਿਰਪਾ ਕਰਿਓ ਮੇਰਾ ਪੁੱਤਰ ਗੁਰਸਿੱਖੀ ਵਾਲਾ ਹੋਏ। ਇਹ ਕਿੰਨੇ ਕੁ ਮਾਂ ਪਿਓ ਨੇ ਜਿਹੜੇ ਪੁੱਤਰ ਮਿਲਣ ਤੋਂ ਬਾਅਦ ਅਰਦਾਸ ਕਰਾਉਂਦੇ ਨੇ। ਪਹਿਲਾਂ ਤੇ ਪਤਾ ਨਹੀਂ ਕਿੰਨੇ ਸਾਲ ਅਰਦਾਸਾਂ ਕਰਦਿਆਂ ਲੰਘ ਜਾਂਦੀ ਆ ਵੀ ਪਾਤਸ਼ਾਹ ਸਾਨੂੰ ਪੁੱਤਰ ਦਿਓ ਜੀ, ਪੁੱਤਰ ਦਿਓ। ਪਰ ਬਾਅਦ ਚ ਕਦੀ ਅਸੀਂ ਅਰਦਾਸ ਕਰਾਈ ਵੀ ਸੱਚੇ ਪਾਤਸ਼ਾਹ ਮੇਰਾ ਪੁੱਤਰ ਕੌਮ ਦੀ ਸੇਵਾ ਕਰਨ ਵਾਲਾ ਹੋਵੇ, ਚੰਗੇ ਜੀਵਨ ਵਾਲਾ ਹੋਵੇ, ਗੁਰਬਾਣੀ ਪੜ੍ਹਨ ਵਾਲਾ ਹੋਵੇ? ਨਹੀਂ, ਫਿਰ ਤੇ ਅਸੀਂ ਭੁੱਲ ਹੀ ਜਾਂਦੇ ਆ। ਪਰ ਸੰਗਤ ਜੀ ਇੱਕ ਗੱਲ ਪੱਲੇ ਬੰਨ ਲਿਓ, ਸਭ ਤੋਂ ਵੱਡੀ ਸਾਡੀ ਪ੍ਰੋਪਰਟੀ ਪਤਾ ਕੀ ਹੈ? ਸਭ ਤੋਂ ਵੱਡੀ ਪ੍ਰੋਪਰਟੀ ਸਾਡੇ ਲਈ ਕੀ ਹੈ? ਕਿ ਸਾਡੀ ਜ਼ਮੀਨ ਸਾਡੀ ਸਭ ਤੋਂ ਵੱਡੀ ਪ੍ਰੋਪਰਟੀ ਹੈ? ਕਿ ਜਿਹੜਾ ਬੈਂਕ ਵਿੱਚ ਧਨ ਪਿਆ ਉਹ ਸਾਡੇ ਲਈ ਸਭ ਤੋਂ ਵੱਡੀ ਪ੍ਰੋਪਰਟੀ ਹੈ ਸਾਡੇ ਲਈ ਫਿਊਚਰ 'ਚ? ਨਹੀਂ, ਸਾਡੀ ਔਲਾਦ ਸਭ ਤੋਂ ਵੱਡੀ ਪ੍ਰੋਪਰਟੀ ਹੈ ਸਾਡੇ ਲਈ। ਜੇ ਔਲਾਦ ਚੰਗੀ ਨਿਕਲ ਆਈ, ਜੇ ਔਲਾਦ ਨੂੰ ਸ਼ੁਰੂ ਤੋਂ ਹੀ ਗੁਰੂ ਘਰ ਦੇ ਨਾਲ ਜੋੜ ਲਿਆ, ਬਾਣੀ ਨਾਲ ਜੋੜ ਲਿਆ, ਤੇ ਜੇ ਭਾਵੇਂ ਤੁਹਾਡੇ ਕੋਲ ਕੁਛ ਨਹੀਂ ਨਾ, ਜੇ ਤੁਹਾਡੀ ਔਲਾਦ ਚੰਗੀ ਨਿਕਲ ਆਈ ਤੇ ਤੁਹਾਡੇ ਸਾਰੇ ਸੁਪਨੇ ਪੂਰੇ ਕਰ ਦੇਗੀ। ਤੁਸੀਂ ਵੇਖਦੇ ਵੀ ਉਹ ਆਪਣੇ ਆਲੇ ਦੁਆਲੇ ਬੜਿਆਂ ਦੇ ਬੱਚੇ ਜਿਹੜੇ ਮਾਂ ਪਿਓ ਨੇ ਆਪਣੀ ਜ਼ਿੰਦਗੀ ਗਰੀਬੀ 'ਚ ਕੱਢੀ, ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ, ਗੁਰਬਾਣੀ ਨਾਲ ਜੋੜਿਆ, ਚੰਗੀ ਵਿੱਦਿਆ ਦਿੱਤੀ, ਅੱਜ ਉਹਨਾਂ ਦੇ ਦਿਨ ਉਹਨਾਂ ਦੀ ਔਲਾਦ ਨੇ ਬਦਲ ਦਿੱਤੇ ਆ। ਤੇ ਬੜੇ ਇਸ ਤਰ੍ਹਾਂ ਦੇ ਵੀ ਮਿਲਣਗੇ ਤੁਹਾਨੂੰ ਜਿਨ੍ਹਾਂ ਕੋਲ ਬੜੀਆਂ ਜ਼ਮੀਨਾਂ ਸਨ, ਬੜਾ ਕੁਛ ਸੀ, ਔਲਾਦ ਨਸ਼ੇ 'ਚ ਲੱਗ ਗਈ, ਮਾੜੇ ਕੰਮਾਂ 'ਚ ਲੱਗ ਗਈ, ਸਾਰਾ ਕੁਝ ਖਤਮ ਕਰਤਾ। ਫਿਰ ਪ੍ਰੋਪਰਟੀ ਸਭ ਤੋਂ ਵੱਡੀ ਕਿਹੜੀ ਹੋਈ? ਮੰਨ ਲਓ ਬੜਾ ਕੁਛ ਹੈ ਬੰਦੇ ਕੋਲ, ਔਲਾਦ ਗਲਤ ਨਿਕਲ ਆਈ ਤੇ ਉਹਨੇ ਸਾਰਾ ਕੁਝ ਖਤਮ ਕਰ ਦੇਣਾ, ਮਿੱਟੀ ਕਰ ਦੇਣਾ, ਔਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੀ ਸਾਰਾ ਕੁਝ ਮਿੱਟੀ ਹੋ ਜਾਣਾ। ਜੇ ਔਲਾਦ ਚੰਗੀ ਨਿਕਲ ਆਈ, ਤੁਹਾਡੇ ਕੋਲ ਕੁਛ ਨਹੀਂ ਸੀ ਤੇ ਉਹਨੇ ਸਾਰਾ ਕੁਝ ਤੁਹਾਨੂੰ ਬਣਾ ਕੇ ਦੇ ਦੇਣਾ। ਅੱਗੇ ਤੋਂ ਜਦੋਂ ਗੁਰੂ ਘਰ ਚ ਆਉਂਦੇ ਹੋ ਨਾ, ਇਹ ਅਰਦਾਸ ਜ਼ਰੂਰ ਕਰਿਆ ਕਰੋ, ਸੱਚੇ ਪਾਤਸ਼ਾਹ ਜਿਹੜੀ ਔਲਾਦ ਦਿੱਤੀ ਆ ਨਾ, ਇਹਨੂੰ ਚੰਗੇ ਜੀਵਨ ਵਾਲਾ ਬਣਾ ਕੇ ਰੱਖੀ, ਨਸ਼ਿਆਂ ਤੋਂ ਦੂਰ ਰੱਖੀ, ਕਿਉਂਕਿ ਸਮਾਂ ਬੜਾ ਮਾੜਾ ਹੈ, ਸਮਾਂ ਬੜਾ ਖਰਾਬ ਚੱਲਣ ਡਿਆ ਹੈ। ਆਪਣੇ ਚਰਨਾਂ ਨਾਲ ਜੋੜ ਕੇ ਰੱਖੀਏ, ਅਰਦਾਸ ਜ਼ਰੂਰ ਕਰਿਆ ਕਰੋ, ਗੁਰੂ ਕੋਲੋਂ ਗੁਰਸਿੱਖੀ ਮੰਗਿਆ ਕਰੋ, ਨਾਮਦਾਨ ਮੰਗਿਆ ਕਰੋ। ਇਹ ਅਰਦਾਸ ਸਾਨੂੰ ਕਰਨੀ ਚਾਹੀਦੀ ਹੈ।
ਸਤਿਗੁਰੂ ਕਹਿਣ ਲੱਗੇ ਭਾਈ ਮਨਸੁਖ ਨੂੰ, ਪਹਿਲਾ ਮੈਂ ਮੇਰੀ ਛੱਡ ਦੋ, ਦੂਜਾ ਹੁਕਮ ਵਿੱਚ ਰਹਿਣ ਲੱਗ ਪਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਉਪਦੇਸ਼ ਕੀਤੇ ਭਾਈ ਮਨਸੁਖ ਨੂੰ। ਤੇ ਤੀਜਾ ਬਚਨ ਕੀਤਾ, ਨਾਮ ਨਾਲ ਜੁੜ ਜਾਓ, ਪ੍ਰਮਾਤਮਾ ਦੇ ਨਾਮ ਨਾਲ। ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਕਰੋ। ਸੰਗਤ ਜੀ, ਸਟ੍ਰੈਸ ਦਾ, ਟੈਨਸ਼ਨ ਦਾ, ਚਿੰਤਾ ਦਾ ਜਿਹੜਾ ਸਭ ਤੋਂ ਵੱਡਾ ਇਲਾਜ ਹੈ ਨਾ, ਉਹ ਹੈ ਨਾਮ ਜਪਣਾ, ਗੁਰਬਾਣੀ ਪੜ੍ਹਨੀ। ਇਹਦੇ ਤੇ ਵੱਡੀਆਂ ਵੱਡੀਆਂ ਖੋਜਾਂ ਵੀ ਹੋ ਚੁੱਕੀਆਂ ਨੇ। ਉਹ ਮੈਂ ਬੇਨਤੀ ਕਰਦਾ ਤੁਹਾਡੇ ਚਰਨਾਂ ਦੇ ਵਿੱਚ ਵੀ ਕਿਹੜੀਆਂ ਕਿਹੜੀਆਂ ਖੋਜਾਂ ਇਹਦੇ ਤੇ ਹੋਈਆਂ ਨੇ। ਕਈ ਵਾਰੀ ਕੁਝ ਲੋਕ ਕਿੰਤੂ ਕਰਨ ਲੱਗ ਪੈਂਦੇ ਨੇ ਵੀ ਇਸ ਤਰ੍ਹਾਂ ਨਹੀਂ ਹੁੰਦਾ, ਨਾਮ ਜਪਣ ਨਾਲ, ਮੈਡੀਟੇਸ਼ਨ ਕਰਨ ਨਾਲ ਕੀ ਹੋ ਜਾਏਗਾ, ਇਹਦੇ ਨਾਲ ਕੀ ਸੁਧਾਰ ਆਏਗਾ ਸਾਡੀ ਜ਼ਿੰਦਗੀ 'ਚ। ਕੁਝ ਲੋਕ ਇਹਦੇ ਤੇ ਕਿੰਤੂ ਪਰੰਤੂ ਕਰਦੇ ਨੇ, ਪਰ ਸੰਗਤ ਜੀ ਇਹਦੇ ਨਾਲ ਕਿੱਡਾ ਵੱਡਾ ਪਰਿਵਰਤਨ ਆਉਂਦਾ ਹੈ। ਨਾਮ ਜਪਣ ਦੇ ਨਾਲ ਬਹੁਤ ਵੱਡੀਆਂ ਵੱਡੀਆਂ ਖੋਜਾਂ ਹੋ ਚੁੱਕੀਆਂ ਨੇ। ਗੁਰੂ ਸਾਹਿਬ ਦੇ ਬੜੇ ਸਾਰੇ ਬਚਨ ਇਸ ਤਰ੍ਹਾਂ ਦੇ ਨੇ ਜਿਹੜੇ ਪਾਤਸ਼ਾਹ ਨੇ ਅੱਜ ਤੋਂ ਕਈ ਸੌ ਸਾਲ ਪਹਿਲਾਂ ਜਿਹੜੇ ਸੀ ਉਹ ਮਹਾਰਾਜ ਸਾਡੀ ਝੋਲੀ 'ਚ ਪਾ ਗਏ। ਤੇ ਅੱਜ ਉਹਨਾਂ ਤੇ ਜਦੋਂ ਰਿਸਰਚ ਹੋਈਆਂ, ਖੋਜਾਂ ਹੋਈਆਂ, ਤੇ ਸਤਿਗੁਰ ਦੇ ਚਰਨਾਂ 'ਚ ਸਿਰ ਝੁਕ ਜਾਂਦਾ ਵੀ ਸਤਿਗੁਰ ਨੇ ਤੇ ਪਹਿਲਾਂ ਹੀ ਕਿੰਨੇ ਸਾਲ ਬਖਸ਼ਿਸ਼ ਕਰ ਦਿੱਤੀ ਸੀ। ਜੇ ਸਿਮਰਨ ਦੀ ਗੱਲ ਆਏ, ਪ੍ਰਮਾਤਮਾ ਨੂੰ ਯਾਦ ਕਰਨ ਦੀ ਗੱਲ ਆਏ, ਤੁਸੀਂ ਰੋਜ਼ ਰਹਿਰਾਸ ਸਾਹਿਬ ਵਿੱਚ ਇੱਕ ਨਾ ਬਚਨ ਪੜ੍ਹਦੇ ਹੋ ਸਤਿਗੁਰ ਦਾ, ਬੜਾ ਗਹਿਰਾ ਬਚਨ ਹੈ। ਉਡੇ ਉਡ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਇਹ ਰਹਿਰਾਸ ਸਾਹਿਬ ਦੇ ਵਿੱਚ ਬਚਨ ਹੈ ਗੁਰੂ ਅਰਜਨ ਦੇਵ ਸਾਹਿਬ ਦਾ। ਇਹਦੇ 'ਚ ਜਿਹੜਾ ਸਤਿਗੁਰ ਨੇ ਜ਼ਿਕਰ ਕੀਤਾ ਨਾ, ਇੱਕ ਪੰਛੀ ਦਾ ਜ਼ਿਕਰ ਕੀਤਾ ਜਿਹਨੂੰ ਕੂੰਜ ਕਿਹਾ ਜਾਂਦਾ। ਕੂੰਜ ਵੈਸੇ ਇਹਦਾ ਜਿਹੜਾ ਨਾਮ ਹੈ ਅੰਗਰੇਜ਼ੀ ਦੇ ਵਿੱਚ ਹੈ ਡੈਮੋਜ਼ਿਲ ਕਰੇਨ। ਇਹ ਜਿਹੜਾ ਪੰਛੀ ਹੈ ਨਾ, ਕੂੰਜ, ਜਿਹਦਾ ਗੁਰੂ ਅਰਜਨ ਦੇਵ ਸਾਹਿਬ ਜ਼ਿਕਰ ਕਰ ਰਹੇ ਨੇ, ਇਹ ਪੰਛੀ ਅੱਜ ਵੀ ਸਾਡੇ ਦੇਸ਼ ਵਿੱਚ ਆਉਂਦਾ ਹੈ। ਹੁਣ ਤੇ ਵੈਸੇ ਥੋੜੀ ਇਹਦੀ ਗਿਣਤੀ ਘਟ ਗਈ ਹੈ, ਪੁਰਾਣੇ ਸਮਿਆਂ 'ਚ ਹਜ਼ਾਰਾਂ ਦੀ ਗਿਣਤੀ 'ਚ ਆਉਂਦਾ ਹੁੰਦਾ ਸੀ। ਕਦੋਂ ਆਉਂਦਾ ਸੀ, ਕਿਉਂ ਆਉਂਦਾ ਸੀ? ਜਿਹੜੇ ਦੇਸ਼ਾਂ ਵਿੱਚ ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਬਰਫ਼ ਪੈਂਦੀ ਹੈ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਪੰਛੀ ਅਕਤੂਬਰ ਤੋਂ ਲੈ ਕੇ ਮਾਰਚ ਤੱਕ, ਫਰਵਰੀ ਮਾਰਚ ਤੱਕ ਸਾਡੇ ਦੇਸ਼ ਵਿੱਚ ਆਉਂਦੇ ਸੀ ਔਰ ਅੱਜ ਵੀ ਆਉਂਦੇ ਨੇ। 10 ਤੋਂ ਜ਼ਿਆਦਾ ਇਸ ਤਰ੍ਹਾਂ ਦੀਆਂ ਪੰਛੀਆਂ ਦੀਆਂ ਪ੍ਰਜਾਤੀਆਂ ਨੇ ਜਿਹੜੀਆਂ ਦੂਜੇ ਦੇਸ਼ਾਂ ਤੋਂ ਸਾਡੇ ਦੇਸ਼ ਵਿੱਚ ਆਉਂਦੀਆਂ ਨੇ, ਜਿਹਦਾ ਜ਼ਿਕਰ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕੀਤਾ। ਔਰ ਇਹਨਾਂ ਤੇ ਬੜੀ ਵੱਡੀਆਂ ਵੱਡੀਆਂ ਖੋਜਾਂ ਵੀ ਹੋਈਆਂ ਨੇ। ਬਕਾਇਦਾ ਇਹਨਾਂ ਦੇ ਖੰਭਾਂ ਦੇ ਉੱਤੇ GPS ਦੇ ਟੈਗ ਲਾ ਕੇ ਵੀ ਇਹਨਾਂ ਤੇ ਖੋਜਾਂ ਹੋ ਚੁੱਕੀਆਂ ਨੇ ਵੀ ਇਹ ਕਿੱਥੋਂ ਉੱਡੇ, ਕਿੱਥੇ ਗਏ, ਕਿਵੇਂ ਗਏ, ਕਿੰਨਾ ਚਿਰ ਰਹੇ। ਜਿਹੜੀ ਕੂੰਜ ਦੀ ਆਪਾਂ ਗੱਲ ਕਰ ਰਹੇ ਸੀ, ਜਿਹਦਾ ਗੁਰੂ ਅਰਜਨ ਦੇਵ ਸਾਹਿਬ ਜ਼ਿਕਰ ਕਰਦੇ ਨੇ, ਇਹ ਜਿਹੜਾ ਪੰਛੀ ਹੈ ਨਾ, ਇਹ ਮੰਗੋਲੀਆ ਇੱਕ ਦੇਸ਼ ਹੈ ਰਸ਼ੀਆ ਦੇ ਨਾਲ, ਰਸ਼ੀਆ ਤੇ ਚਾਈਨਾ ਤੋਂ ਪਰਲੀ ਸਾਈਡ ਪੈਂਦਾ ਹੈ ਮੰਗੋਲੀਆ, ਉੱਥੋਂ ਆਉਂਦਾ ਹੈ। ਸਾਈਬੇਰੀਆ ਇੱਕ ਰਸ਼ੀਆ ਦੀ ਜਗ੍ਹਾ, ਬਹੁਤ ਠੰਡੀ ਜਗ੍ਹਾ ਦੁਨੀਆ ਦੀ, ਉੱਥੋਂ ਆਉਂਦਾ ਹੈ। ਯੂਰਪ 'ਚੋਂ ਆਉਂਦਾ ਹੈ, ਤਿੱਬਤ 'ਚੋਂ ਆਉਂਦਾ ਹੈ। ਔਰ ਇਹ ਜਿਹੜਾ ਪੰਛੀ ਹੈ ਨਾ, ਕੂੰਜ, ਇਹਦੇ ਬਾਰੇ ਰਿਸਰਚ ਹੋਈ ਹੈ ਜਿਹਦਾ ਜ਼ਿਕਰ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕੀਤਾ ਹੈ ਵੀ ਇਹ ਉਹ ਪੰਛੀ ਹੈ ਜਿਹੜਾ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਉੱਚੀ ਉਡਾਨ ਭਰਦਾ ਹੈ। 16,000 ਫੁੱਟ ਤੋਂ ਲੈ ਕੇ 20,000 ਫੁੱਟ ਤੱਕ ਉੱਚੀ ਉਡਾਨ ਇਸ ਪੰਛੀ ਦੀ ਹੁੰਦੀ ਹੈ। ਉਹਦਾ ਕਾਰਨ ਹੈ, ਕਿਉਂ? ਕਿਉਂਕਿ ਜਦੋਂ ਇਹ ਰਸ਼ੀਆ ਤੋਂ ਜਾਂ ਮੰਗੋਲੀਆ ਤੋਂ ਆਉਂਦਾ ਹੈ ਇੰਡੀਆ ਵੱਲ, ਰਸਤੇ ਵਿੱਚ ਆਉਂਦਾ ਹਿਮਾਲਿਆ ਪਰਬਤ, ਦੁਨੀਆ ਦੀਆਂ ਸਭ ਤੋਂ ਉੱਚੀਆਂ ਚੋਟੀਆਂ, ਔਰ ਇਹਨਾਂ ਪੰਛੀਆਂ ਨੂੰ ਉਹ ਚੋਟੀਆਂ ਪਾਰ ਕਰਕੇ ਆਉਣਾ ਪੈਂਦਾ। ਇਸ ਕਰਕੇ ਇਹਨਾਂ ਦੀ ਉਡਾਨ ਬੜੀ ਉੱਚੀ ਹੁੰਦੀ ਹੈ। ਔਰ ਤੁਸੀਂ ਅਗਲੀ ਗੱਲ ਸੁਣ ਕੇ ਹੈਰਾਨ ਹੋ ਜਾਓਗੇ, ਜਿਹੜੀ ਪਾਤਸ਼ਾਹ ਜੀ ਨੇ ਕਹੀ ਨਾ ਕਿ ਉਡੈ ਉਡ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਕਿਉਂਕਿ ਆਪਣੇ ਬੱਚਿਆਂ ਨੂੰ ਪਿੱਛੇ ਛੱਡ ਕੇ ਆਉਂਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਉਹ ਹਜ਼ਾਰਾਂ ਕੋਹ ਦਾ ਸਫ਼ਰ ਕਰਕੇ ਆਉਂਦਾ ਹੈ। ਇਹ ਗੱਲ ਪ੍ਰੂਵ ਹੋ ਚੁੱਕੀ ਹੈ ਵੀ ਇਹ ਜਿਹੜਾ ਪੰਛੀ ਹੈ ਨਾ, 1000 ਮੀਲ ਤੋਂ ਲੈ ਕੇ 5000 ਮੀਲ ਤੱਕ ਦਾ ਸਫ਼ਰ ਜਿਹੜਾ ਉਹ ਇਹਦਾ ਦੂਜੇ ਦੇਸ਼ਾਂ ਤੋਂ ਲੈ ਕੇ ਇੰਡੀਆ ਤੱਕ ਹੁੰਦਾ ਹੈ। ਮੰਨ ਲਓ ਰਾਜਸਥਾਨ ਦੀਆਂ ਕਈ ਝੀਲਾਂ ਨੇ, ਪੰਜਾਬ ਵਿੱਚ, ਹਰਿਆਣੇ ਵਿੱਚ ਕਈ ਥਾਵਾਂ ਤੇ ਆਉਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਪੰਛੀ ਆਉਂਦੇ ਨੇ, ਅੱਜ ਵੀ ਆਉਂਦੇ ਨੇ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਸਾਹਿਬ ਨੇ ਕੂੰਜ ਕਿਹਾ,
ਹੰਸ ਆਉਂਦਾ, ਕੂੰਜ ਆਉਂਦਾ, ਹੰਸਲੀ ਇੱਕ ਨਾਮ ਦਾ ਪੰਛੀ ਹੈ ਉਹ ਆਉਂਦਾ, ਸੁਰਖਾਬ ਆਉਂਦਾ, ਕਈ ਇਸ ਤਰ੍ਹਾਂ ਦੇ ਪੰਛੀ ਨੇ। ਔਰ ਜਿਹਦਾ ਜ਼ਿਕਰ ਗੁਰੂ ਅਰਜਨ ਦੇਵ ਸਾਹਿਬ ਕਰ ਰਹੇ ਨੇ ਉਹਨੂੰ ਮਹਾਰਾਜ ਜੀ ਨੇ ਕੂੰਜ ਕਿਹਾ। ਸਤਿਗੁਰੂ ਕਹਿੰਦੇ ਇਹ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰਕੇ ਆ ਗਿਆ, ਬੱਚੇ ਇਹਦੇ ਪਿੱਛੇ ਨੇ। ਜਦੋਂ ਇਹ ਉਡਾਨ ਭਰ ਰਿਹਾ ਉਦੋਂ ਵੀ ਆਪਣੇ ਬੱਚਿਆਂ ਨੂੰ ਯਾਦ ਕਰ ਰਿਹਾ। ਜਦੋਂ ਇੱਥੇ ਆ ਗਿਆ ਕਈ ਮਹੀਨੇ ਰਹਿੰਦਾ ਉਦੋਂ ਵੀ ਉਹਨਾਂ ਨੂੰ ਯਾਦ ਕਰ ਰਿਹਾ ਹੈ। ਔਰ ਇੱਕ ਕਮਾਲ ਦੀ ਗੱਲ ਇਹ ਹੈ ਜਿਹੜੀ ਅੱਜ ਵੀ ਪ੍ਰੂਵ ਹੋ ਚੁੱਕੀ ਹੈ ਵੀ ਜਿੱਥੋਂ ਇਹ ਪੰਛੀ ਉੱਡ ਕੇ ਆਉਂਦਾ ਨਾ, ਮੰਨ ਲਓ 5000 ਮੀਲ ਤੋਂ ਉੱਡ ਕੇ ਆਇਆ, ਤੇ ਜਦੋਂ ਇਹ 3-4 ਮਹੀਨੇ ਇੱਥੇ ਰਹੇਗਾ, ਜਦੋਂ ਵਾਪਸ ਜਾਏਗਾ ਬਿਲਕੁਲ ਆਪਣੇ ਟਿਕਾਣੇ ਤੇ ਪਹੁੰਚ ਜਾਏਗਾ। ਉਹਦੇ ਕੋਲ ਕੋਈ ਨੈਵੀਗੇਸ਼ਨ ਸਿਸਟਮ ਤੇ ਹੈ ਨਹੀਂ। ਹੁਣ ਪੰਛੀ ਕੋਲ ਕਿਹੜਾ ਕੋਈ ਗੂਗਲ ਮੈਪ ਹੈ ਵੀ ਉੱਥੋਂ ਤੱਕ ਉਹ ਪਹੁੰਚ ਜਾਏਗਾ ਆਪਣੇ ਟਿਕਾਣੇ ਤੱਕ। ਪਰਮਾਤਮਾ ਨੇ ਪੰਛੀ ਦੇ ਅੰਦਰ ਵੀ ਵੇਖੋ ਯਾਦ ਸ਼ਕਤੀ ਕਿੱਡੀ ਤਗੜੀ ਪਾਈ ਹੈ ਵੀ ਜਿੱਥੋਂ ਉੱਡ ਕੇ ਆਇਆ ਵਾਪਸ ਉੱਥੇ ਹੀ ਪਹੁੰਚ ਰਿਹਾ। ਔਰ ਇਹ ਵੀ ਗੱਲ ਸਾਬਤ ਹੋ ਚੁੱਕੀ ਹੈ ਵੀ ਜਿੱਥੇ ਉਹ ਪੰਛੀ ਇਸ ਸਾਲ ਆਇਆ ਅਗਲੇ ਸਾਲ ਵੀ ਉੱਥੇ ਹੀ ਆਏਗਾ। ਉਹਨੂੰ ਉਹ ਚੀਜ਼ ਜਗ੍ਹਾ ਕਿਵੇਂ ਯਾਦ ਰਹਿ ਜਾਂਦੀ ਹੈ ਜਿਹਦਾ ਗੁਰੂ ਅਰਜਨ ਦੇਵ ਸਾਹਿਬ ਜ਼ਿਕਰ ਕਰਦੇ ਨੇ ਕਿ ਉਹ ਪੰਛੀ ਜਿੱਥੋਂ ਉੱਡ ਕੇ ਆਇਆ ਆਪਣੇ ਬੱਚਿਆਂ ਨੂੰ ਯਾਦ ਕਰਦਾ, ਜਿੱਥੇ ਆ ਕੇ ਰਹਿ ਰਿਹਾ ਦਾਣਾ ਚੁਗਦਾ, ਬੱਚਿਆਂ ਨੂੰ ਯਾਦ ਕਰਦਾ, ਪਰ ਉਹਦੇ ਬੱਚਿਆਂ ਦੀ ਸੰਭਾਲ ਉਹਦੀ ਯਾਦ ਕਰਕੇ ਪ੍ਰਮਾਤਮਾ ਕਰ ਰਿਹਾ। ਕਿਉਂਕਿ ਉਹ ਦਿਨ ਰਾਤ ਯਾਦ ਕਰਦਾ ਵੀ ਮੇਰੇ ਬੱਚਿਆਂ ਨੂੰ ਕੌਣ ਸੰਭਾਲੇਗਾ, ਮੇਰੇ ਛੋਟੇ ਛੋਟੇ ਬੱਚਿਆਂ ਦਾ ਕੀ ਬਣੇਗਾ। ਸਤਿਗੁਰੂ ਕਹਿੰਦੇ ਨੇ ਤੂੰ ਵਿਅਰਥ ਦੀ ਚਿੰਤਾ ਕਰ ਰਿਹਾ ਹੈ, ਇਹ ਸਾਰਾ ਕੁਝ ਪ੍ਰਮਾਤਮਾ ਆਪ ਹੀ ਕਰਨ ਵਾਲਾ, ਤੂੰ ਤੇ ਇੱਕ ਜਰੀਆ ਹੈ, ਬਸ ਜਰੀਆ। ਤੇਰੇ ਹੱਥ ਵਿੱਚ ਕੁਝ ਨਹੀਂ। ਤੇਰੀ ਹਾਲਤ ਤੇ ਉਹ ਹੈ ਜਿਵੇਂ ਕੋਈ ਛੋਟਾ ਜਿਹਾ ਬੱਚਾ ਆਪਣੇ ਪਿਤਾ ਦੀ ਗੋਦ ਵਿੱਚ ਬੈਠਾ ਹੁੰਦਾ ਹੈ ਤੇ ਗੱਡੀ ਦੇ ਸਟੀਅਰਿੰਗ ਨੂੰ ਹੱਥ ਪਾਇਆ ਹੁੰਦਾ ਹੈ, ਚਲਾ ਪਿਤਾ ਹੀ ਰਿਹਾ ਹੁੰਦਾ ਹੈ, ਪਰ ਬੱਚੇ ਨੂੰ ਇਹ ਭੁਲੇਖਾ ਹੁੰਦਾ ਵੀ ਸ਼ਾਇਦ ਮੈਂ ਸੰਭਾਲ ਰਿਹਾ, ਮੈਂ ਕਰ ਰਿਹਾ, ਮੇਰੇ ਕਰਨ ਕਰਕੇ ਕੁਝ ਹੋ ਰਿਹਾ ਹੈ। ਨਹੀਂ ਸੰਗਤ ਜੀ, ਸਾਡੇ ਹੱਥ ਵਿੱਚ ਕੁਝ ਨਹੀਂ, ਸਭ ਕੁਝ ਪ੍ਰਮਾਤਮਾ ਹੀ ਕਰਨ ਵਾਲਾ ਹੈ। ਤੇ ਅਰਜ਼ ਕਰ ਰਿਹਾ ਸੀ ਸਿਮਰਨ ਦੇ ਨਾਲ ਕਿਵੇਂ ਜ਼ਿੰਦਗੀ ਵਿੱਚ ਤਬਦੀਲੀ ਆਉਂਦੀ ਹੈ। ਤੁਸੀਂ ਰੋਜ਼ ਪੜ੍ਹਦੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਸਿਮਰੋ ਸਿਮਰ ਸਿਮਰ ਸੁਖ ਪਾਵੋ, ਵੀ ਰੱਬ ਨੂੰ ਯਾਦ ਕਰੋ, ਉਹਦਾ ਸਿਮਰਨ ਕਰੋ, ਉਹਨੂੰ ਸਿਮਰ ਸਿਮਰ ਕੇ ਤੁਹਾਨੂੰ ਸੁੱਖ ਮਿਲੇਗਾ। ਪਰ ਜੇ ਅਸੀਂ ਸਾਰਾ ਦਿਨ ਦੂਜਿਆਂ ਬਾਰੇ ਸੋਚਦੇ ਰਹੇ, ਹੋਰ ਗੱਲਾਂ ਹੀ ਅੰਦਰ ਵਿਚਾਰਦੇ ਰਹੇ, ਤੇ ਫਿਰ ਸੁੱਖ ਨਹੀਂ ਮਿਲੇਗਾ। ਜਿਵੇਂ ਕਹਿੰਦੇ ਇੱਕ ਵਾਰੀ ਨਾ ਇੱਕ ਕਿਤੇ ਧਾਰਮਿਕ ਸਿੱਖਿਆ ਬੱਚਿਆਂ ਨੂੰ ਦਿੱਤੀ ਜਾਂਦੀ ਸੀ ਤੇ ਅਧਿਆਪਕ ਰੋਜ਼ ਬੱਚਿਆਂ ਨੂੰ ਪੜ੍ਹਾਉਂਦਾ ਹੁੰਦਾ ਸੀ ਕਲਾਸ ਵਿੱਚ। ਉਹਨੇ ਰੋਜ਼ ਆਉਣਾ, ਜਦੋਂ ਕਲਾਸ ਸ਼ੁਰੂ ਕਰਨੀ ਤਾਂ ਉਹਨੇ ਰੋਜ਼ ਕਹਿਣਾ ਵੀ ਰੱਬ ਸਾਰੀਆਂ ਥਾਵਾਂ ਤੇ ਵੱਸਦਾ ਹੈ, ਰੱਬ ਸਾਰਿਆਂ 'ਚ ਵੱਸਦਾ ਹੈ, ਰੱਬ ਕੁਦਰਤ 'ਚ ਵੱਸਦਾ ਹੈ, ਰੱਬ ਬੰਦਿਆਂ 'ਚ ਵੱਸਦਾ ਹੈ, ਰੱਬ ਪੰਛੀਆਂ 'ਚ ਵੱਸਦਾ ਹੈ। ਰੋਜ਼ ਬੱਚਿਆਂ ਨੂੰ ਪੜ੍ਹਾਉਣਾ। ਇੱਕ ਦਿਨ ਨਾ ਉਹਦੇ ਅੰਦਰ ਕੁਦਰਤੀ ਮਨ 'ਚ ਇੱਕ ਸਵਾਲ ਆਇਆ ਤੇ ਉਹਨੇ ਸਵਾਲ ਕਰਤਾ, ਬੜਾ ਅਜੀਬ ਸਵਾਲ। ਕਹਿੰਦਾ ਸੀ ਰੋਜ਼ ਗੱਲਾਂ ਕਰਦੇ ਆ ਵੀ ਰੱਬ ਫਲਾਣੀ ਥਾਂ ਵੱਸਦਾ, ਫਲਾਣੀ ਜਗ੍ਹਾ ਤੇ ਵੱਸਦਾ, ਫਲਾਣੀ ਜਗ੍ਹਾ ਤੇ ਵੱਸਦਾ ਹੈ। ਅੱਜ ਮੈਨੂੰ ਇਹ ਦੱਸੋ ਵੀ ਉਹ ਕਿਹੜੀ ਜਗ੍ਹਾ ਜਿੱਥੇ ਰੱਬ ਨਹੀਂ ਵੱਸਦਾ? ਕੋਈ ਉਹ ਵੀ ਥਾਂ ਤੇ ਹੋਣੀ ਹੈ ਨਾ। ਔਰ ਇੱਕ ਥਾਂ ਉਹ ਹੈ ਜਿੱਥੇ ਰੱਬ ਨਹੀਂ ਵੱਸਦਾ। ਹੁਣ ਇਹ ਤੁਹਾਡੇ ਅੱਗੇ ਵੀ ਸਵਾਲ ਹੈ ਸੰਗਤ ਜੀ। ਅਸੀਂ ਕਹਿੰਦੇ ਰਹਿੰਦੇ ਆ ਵੀ ਰੱਬ ਸਾਰਿਆਂ ਥਾਵਾਂ ਤੇ ਹੈ, ਪੰਛੀਆਂ 'ਚ ਹੈ, ਬੰਦਿਆਂ 'ਚ ਹੈ, ਜਾਨਵਰਾਂ 'ਚ ਹੈ, ਰੁੱਖਾਂ 'ਚ ਹੈ, ਪਾਣੀ 'ਚ ਹੈ, ਆਕਾਸ਼ 'ਚ ਹੈ, ਹਵਾ 'ਚ ਹੈ, ਸਭ ਥਾਵਾਂ ਤੇ ਹੈ। ਪਰ ਇੱਕ ਉਹ ਵੀ ਜਗ੍ਹਾ ਜਿੱਥੇ ਰੱਬ ਨਹੀਂ। ਇਹ ਸਵਾਲ ਉਸ ਟੀਚਰ ਨੇ ਵੀ ਕੀਤਾ ਬੱਚਿਆਂ ਨੂੰ। ਸਾਰੇ ਬੱਚੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ ਵੀ ਰੋਜ਼ ਤੇ ਪੜ੍ਹਾਉਂਦੇ ਹੁੰਦੇ ਸੀ ਵੀ ਰੱਬ ਸਾਰਿਆਂ 'ਚ ਹੈ, ਮਿੱਤਰਾਂ 'ਚ ਵੀ ਹੈ, ਦੁਸ਼ਮਣਾਂ 'ਚ ਵੀ ਹੈ, ਸਾਰਿਆਂ 'ਚ ਹੈ। ਅੱਜ ਕਹਿੰਦੇ ਨੇ ਇੱਕ ਉਹ ਜਗ੍ਹਾ ਜਿੱਥੇ ਰੱਬ ਨਹੀਂ। ਤੇ ਦੱਸੋ ਤੁਸੀਂ ਕਿਸੇ ਨੂੰ ਪਤਾ ਹੋਵੇ। ਸਾਰਿਆਂ ਤੋਂ ਪਿੱਛੇ ਇੱਕ ਬੱਚਾ ਬੈਠਾ ਸੀ, ਉਹ ਖੜਾ ਹੋ ਗਿਆ, ਕਹਿਣ ਲੱਗਾ ਜੀ ਮੈਨੂੰ ਪਤਾ ਹੈ ਇੱਕ ਉਹ ਜਗ੍ਹਾ ਦਾ ਜਿੱਥੇ ਰੱਬ ਨਹੀਂ ਵੱਸਦਾ। ਤੇ ਟੀਚਰ ਨੇ ਪੁੱਛਿਆ ਵੀ ਦੱਸੋ ਫਿਰ ਉਹ ਕਿਹੜੀ ਜਗ੍ਹਾ ਜਿੱਥੇ ਰੱਬ ਨਹੀਂ ਵੱਸਦਾ? ਤੇ ਬੱਚਾ ਕਹਿਣ ਲੱਗਾ ਬੰਦਿਆਂ ਦੇ ਮਨ ਵਿੱਚ, ਲੋਕਾਂ ਦੇ ਚਿੱਤ ਵਿੱਚ, ਬੰਦੇ ਦੇ ਚਿੱਤ ਵਿੱਚ ਰੱਬ ਨਹੀਂ ਵੱਸਦਾ। ਬੰਦੇ ਦੇ ਚਿੱਤ ਵਿੱਚ ਦੁਨੀਆ ਵੱਸਦੀ ਹੈ, ਧਨ ਵੱਸਦਾ ਹੈ, ਹੋਰ ਹੋਰ ਗੱਲਾਂ ਵੱਸਦੀਆਂ ਨੇ, ਪਰ ਰੱਬ ਨਹੀਂ। ਰੱਬ ਨਹੀਂ। ਕਿਸੇ ਵਿਰਲੇ ਦੇ ਚਿੱਤ 'ਚ ਹੋ ਸਕਦਾ ਹੈ, ਪਰ ਬਹੁਤਾਤ ਉਹ ਹੈ ਜਿਨ੍ਹਾਂ ਦੇ ਚਿੱਤ ਵਿੱਚ ਰੱਬ ਨਹੀਂ। ਉਹ ਟੀਚਰ, ਉਹ ਅਧਿਆਪਕ ਬੜਾ ਖੁਸ਼ ਹੋਇਆ, ਬੱਚੇ ਨੂੰ ਗਲਵੱਕੜੀ 'ਚ ਲੈ ਲਿਆ, ਕਹਿੰਦਾ ਤੂੰ ਦੁਨੀਆ ਦਾ ਸਭ ਤੋਂ ਵੱਡਾ ਸੱਚ ਇਹ ਦੱਸ ਦਿੱਤਾ ਹੈ ਬਈ ਅੱਜ ਚਿੱਤ ਵਿੱਚ ਰੱਬ ਨਹੀਂ।
ਅੱਜ ਬੰਦੇ ਦੇ ਚਿੱਤ ਵਿੱਚ ਕੀ ਹੈ? ਦੂਜਿਆਂ ਦਾ ਬੁਰਾ। ਬੰਦੇ ਦੇ ਚਿੱਤ ਵਿੱਚ ਕੀ ਹੈ? ਈਰਖਾ। ਚਿੱਤ ਵਿੱਚ ਕੀ ਹੈ? ਨਫ਼ਰਤ। ਸਾਰਾ ਦਿਨ ਅੰਦਰ ਕੀ ਚੱਲਦਾ ਰਹਿੰਦਾ? ਦਵੈਸ਼। ਇਹ ਸਾਰਾ ਦਿਨ ਸਾਡੇ ਅੰਦਰ ਘੁੰਮਦਾ ਰਹਿੰਦਾ ਔਰ ਇਹ ਚੀਜ਼ ਸਾਨੂੰ ਦੁਖੀ ਕਰਦੀ ਹੈ ਬਾਰ-ਬਾਰ, ਕਿਉਂਕਿ ਈਰਖਾ ਇੱਕ ਜ਼ਹਿਰ ਹੈ, ਦਵੈਸ਼ ਇੱਕ ਜ਼ਹਿਰ ਹੈ। ਔਰ ਜੇ ਮਨ 'ਚ ਭਰਿਆ ਹੋਇਆ, ਹੁਣ ਤੁਸੀਂ ਆਪ ਹੀ ਸੋਚ ਕੇ ਵੇਖਿਓ ਵੀ ਜ਼ਹਿਰ ਬੰਦੇ ਨੂੰ ਕਦੇ ਸੁਖੀ ਰਹਿਣ ਦੇਗਾ? ਜਿਹੜਾ ਸਾਡੇ ਮਨ 'ਚ ਹੀ ਵਸਦਾ, ਅੰਦਰ ਹੀ ਵਸਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਕਹਿੰਦੇ ਨੇ, ਪਰ ਕਾ ਬੁਰਾ ਨਾ ਰਾਖੋ ਚੀਤ। ਮਹਾਰਾਜ ਕਹਿੰਦੇ ਹੱਥ ਨਾਲ ਤੇ ਕਿਸੇ ਦਾ ਬੁਰਾ ਕਰਨਾ ਦੂਰ ਦੀ ਗੱਲ ਹੈ। ਕਿਸੇ ਦਾ ਬੁਰਾ ਹੱਥ ਨਾਲ ਕਰਨਾ, ਕਿਸੇ ਦਾ ਕੋਈ ਕੰਮ ਵਿਗਾੜ ਦੇਣਾ, ਉਹ ਤੇ ਬੜੀ ਦੂਰ ਦੀ ਗੱਲ, ਉਹ ਤੇ ਮਾੜਾ ਹੈ ਹੀ ਹੈ। ਚਿੱਤ ਵਿੱਚ ਵੀ ਕਿਸੇ ਦਾ ਬੁਰਾ ਲਿਆਉਣਾ ਉਹ ਵੀ ਮਾੜਾ ਹੈ। ਉਹ ਅਗਲੇ ਲਈ ਤੇ ਚਲੋ ਪਤਾ ਨਹੀਂ ਅਗਲੇ ਦਾ ਮਾੜਾ ਹੋਏਗਾ ਕਿ ਨਾ ਹੋਏਗਾ, ਜਿਹੜਾ ਤੁਸੀਂ ਚਿੱਤ 'ਚ ਲੈ ਕੇ ਘੁੰਮ ਰਹੇ ਹੋ ਨਾ, ਤੁਹਾਡਾ ਜ਼ਰੂਰ ਮਾੜਾ ਹੋਏਗਾ ਜੇ ਤੁਸੀਂ ਦਿਨ ਰਾਤ ਦੂਜਿਆਂ ਦਾ ਮਾੜਾ ਸੋਚਦੇ ਹੋ। ਪਰ ਅੱਜ ਬੰਦੇ ਦੇ ਅੰਦਰ ਬੜੀ ਈਰਖਾ। ਵੇਖੋ, ਜੇ ਆਪਣੀ ਲਕੀਰ ਵੱਡੀ ਕਰਨੀ ਹੈ ਨਾ, ਮੰਨ ਲਓ ਜ਼ਮੀਨ ਤੇ ਅਸੀਂ ਲਕੀਰ ਖਿੱਚੀ ਹੈ, ਆਪਣੀ ਲਕੀਰ ਵੱਡੀ ਕਰਨੀ ਹੈ, ਉਹਦੇ ਲਈ ਮਿਹਨਤ ਕਰੋ, ਉਹਦੇ ਲਈ ਭੱਜ ਦੌੜ ਕਰੋ, ਉਹਦੇ ਲਈ ਕੋਸ਼ਿਸ਼ ਕਰੋ। ਇਹ ਨਹੀਂ ਵੀ ਨਾਲ ਦੇ ਦੀ ਲਕੀਰ ਮਿਟਾ ਕੇ ਛੋਟੀ ਕਰ ਦਿਆਂਗੇ ਤੇ ਮੇਰੀ ਵੱਡੀ ਹੋ ਜਾਏਗੀ। ਬਾਲੇ ਲੋਕ ਤੇ ਇਸ ਤਰ੍ਹਾਂ ਹੀ ਕਰਦੇ ਨੇ ਨਾ, ਇਸ ਤਰ੍ਹਾਂ ਹੀ ਸੋਚਦੇ ਨੇ ਵੀ ਮੇਰੀ ਇੱਕ ਲਕੀਰ ਹੈ। ਲਕੀਰ ਦਾ ਮਤਲਬ ਇਹ ਲੈਣਾ ਵੀ ਮੇਰਾ ਕੋਈ ਕੰਮ ਧੰਦਾ ਹੈ, ਪਰਿਵਾਰ ਹੈ, ਘਰ ਹੈ, ਸਾਰਾ ਕੁਛ ਹੈ। ਇਹ ਮੇਰੀ ਇੱਕ ਲਕੀਰ ਹੈ, ਇਹ ਮੈਂ ਮਿਹਨਤ ਕਰਕੇ ਤੇ ਕੁਦਰਤ ਮੈਂ ਸੋਚਦਾ ਨਹੀਂ ਔਰ ਵੱਡੀ ਕਰ ਨਹੀਂ ਪਾ ਰਿਹਾ। ਕਿਉਂ ਨਾ ਮੈਂ ਦੂਜੇ ਦੀ ਲਕੀਰ ਹੀ ਛੋਟੀ ਕਰ ਦਿਆਂ ਮਿਟਾ ਕੇ? ਜਦੋਂ ਉਹ ਨਾਲ ਛੋਟੀ ਹੋ ਜਾਏਗੀ ਤੇ ਮੇਰੀ ਲਕੀਰ ਆਪਣੇ ਆਪ ਹੀ ਵੱਡੀ ਹੋ ਜਾਣੀ ਹੈ। ਪਰ ਇਹਦੇ ਨਾਲ ਥੋੜੇ ਟਾਈਮ ਦਾ ਤੇ ਸੁੱਖ ਮਿਲੇਗਾ ਵੀ ਮੇਰੀ ਲਕੀਰ ਵੱਡੀ ਹੋ ਗਈ, ਮੈਂ ਕਿਸੇ ਦਾ ਬੁਰਾ ਕਰਤਾ, ਥੋੜੇ ਟਾਈਮ ਦਾ ਤੇ ਸੁੱਖ ਮਿਲੇਗਾ। ਪਰ ਸਾਧ ਸੰਗਤ ਜੀ, ਉਹ ਅਸੀਂ ਆਪਣੇ ਰਾਹ ਵਿੱਚ ਆਉਣ ਵਾਲੇ ਸਮੇਂ ਲਈ ਕੰਡੇ ਬੀਜ ਰਹੇ ਹਾਂ। ਜੋ ਅਸੀਂ ਦੂਜਿਆਂ ਲਈ ਸੋਚ ਰਹੇ ਹਾਂ ਨਾ, ਇੱਕ ਦਿਨ ਸਾਡੇ ਨਾਲ ਹੀ ਘਟ ਜਾਣਾ, ਸਾਡੇ ਨਾਲ ਹੀ ਹੋ ਜਾਣਾ। ਜਿਵੇਂ ਕਹਿੰਦੇ ਨੇ, ਇੱਕ ਬੰਦਾ ਰੋਜ਼ ਇਹ ਕਹਿੰਦਾ ਹੁੰਦਾ ਸੀ ਵੀ ਪ੍ਰਮਾਤਮਾ, ਮੇਰੀ ਭਾਵੇਂ ਕੰਧ ਡਿੱਗ ਜਾਏ ਪਰ ਗੁਆਂਢੀਆਂ ਦੀ ਮੱਝ ਨਹੀਂ ਬਚਣੀ ਚਾਹੀਦੀ। ਵੀ ਗੁਆਂਢੀਆਂ ਦੀ ਮੱਝ ਮਰਨੀ ਚਾਹੀਦੀ ਹੈ, ਬੇਸ਼ੱਕ ਮੇਰੀ ਕੰਧ ਡਿੱਗਦੀ ਹੈ ਤੇ ਡਿੱਗ ਜੇ, ਦੁਬਾਰਾ ਬਣਵਾ ਲਵਾਂਗੇ। ਇਹ ਕੀ ਹੈ? ਦੂਜਿਆਂ ਦਾ ਬੁਰਾ ਹੀ ਸੋਚਣਾ ਨਾ, ਵੀ ਦੂਜੇ ਦਾ ਨੁਕਸਾਨ ਹੋਣਾ ਚਾਹੀਦਾ, ਵੀ ਚਲੋ ਮੇਰਾ ਥੋੜਾ ਬਹੁਤਾ ਨਾਲ ਹੋ ਵੀ ਜਾਏਗਾ, ਕੋਈ ਵੱਡੀ ਗੱਲ ਨਹੀਂ, ਚਲੋ ਕੋਈ ਥੋੜੇ ਟਾਈਮ ਦਾ ਸੁੱਖ ਤੇ ਮਿਲੇਗਾ। ਸੰਗਤ ਜੀ, ਅੱਜ ਪਾਤਸ਼ਾਹ ਅੱਗੇ ਅਰਦਾਸ ਕਰਕੇ ਜਾਇਓ, ਸੱਚੇ ਪਾਤਸ਼ਾਹ ਇਹ ਵੀ ਕਿਰਪਾ ਕਰੀ ਵੀ ਮੈਂ ਕਿਸੇ ਦਾ ਕਦੇ ਬੁਰਾ ਨਾ ਸੋਚਾਂ, ਈਰਖਾ ਵਿੱਚ ਆ ਕੇ ਕਦੇ ਮੇਰੇ ਅੰਦਰ ਕਿਸੇ ਦਾ ਬੁਰਾ ਖਿਆਲ ਨਾ ਆਵੇ, ਈਰਖਾ ਨਾ ਆਵੇ ਕਦੇ ਵੀ। ਸਭ ਦਾ ਭਲਾ ਹੀ ਮੰਗਾ। ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਕਿਉਂ ਕਿਹਾ ਵੀ ਜ਼ਰਬਤ ਦਾ ਭਲਾ ਮੰਗਣਾ ਹੈ? ਰੋਜ਼ ਉਹਨਾਂ ਨੇ ਇਹ ਹੁਕਮ ਕੀਤਾ ਵੀ ਜਦੋਂ ਅਰਦਾਸ ਕਰਦੇ ਹੋ ਇਹ ਮੰਗਿਆ ਕਰੋ ਵੀ ਸਭ ਕੁਝ ਪਰਮਾਤਮਾ ਸਭ ਦਾ ਭਲਾ ਕਰੀ, ਸਭ ਦਾ ਚੰਗਾ ਕਰੀ ਔਰ ਕਿਸੇ ਦੇ ਚਰਨਾਂ ਪਿੱਛੇ ਸਾਡਾ ਵੀ ਭਲਾ ਕਰ ਦੇਈਂ। ਇਹ ਰੋਜ਼ ਮੰਗਣਾ ਚਾਹੀਦਾ ਹੈ। ਬੇਨਤੀ ਕਰ ਰਿਹਾ ਸੀ, ਚਿੱਤ ਵਿੱਚੋਂ ਪ੍ਰਮਾਤਮਾ ਨੂੰ ਯਾਦ ਕਰਨਾ, ਇਹਦਾ ਕਿੰਨਾ ਵੱਡਾ ਪ੍ਰਭਾਵ ਪੈਂਦਾ, ਇਹਦੇ ਤੇ ਬਕਾਇਦਾ ਖੋਜਾਂ ਹੋ ਚੁੱਕੀਆਂ ਨੇ। ਸਨ 2005 ਤੋਂ ਲੈ ਕੇ 10 ਤੱਕ ਅਮਰੀਕਾ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਹੈ, ਬੜੀ ਮਸ਼ਹੂਰ ਯੂਨੀਵਰਸਿਟੀ ਹੈ ਦੁਨੀਆ ਦੀ। ਉਹਦੇ ਵਿੱਚ ਨਾ ਇੱਕ ਡਾਕਟਰ ਸਾਰਾ ਲਾਜ਼ਰ ਨੇ ਖੋਜ ਕੀਤੀ ਵੀ ਜਿਹੜੇ ਬੰਦੇ ਰੱਬ ਦਾ ਨਾਮ ਜਪਦੇ ਨੇ, ਸਵੇਰੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਮੈਡੀਟੇਸ਼ਨ ਕਰਦੇ ਨੇ, ਭਾਵੇਂ ਉਹ ਕਿਸੇ ਵੀ ਧਰਮ ਦੇ ਨੇ, ਸਿਮਰਨ ਵਿੱਚ ਜੁੜਦੇ ਨੇ, ਬਾਕੀ ਬੰਦਿਆਂ ਨਾਲੋਂ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਫਰਕ ਪੈਂਦਾ, ਉਹਨਾਂ ਦੀ ਜ਼ਿੰਦਗੀ ਵਿੱਚ ਬਾਕੀ ਲੋਕਾਂ ਨਾਲੋਂ ਕੀ ਚੇਂਜ ਆਉਂਦਾ। 5 ਸਾਲ ਇਹਦੇ ਤੇ ਖੋਜ ਚੱਲੀ ਤੇ ਜਿਹੜਾ ਰਿਜ਼ਲਟ ਸਾਹਮਣੇ ਆਇਆ ਉਹਨੇ ਸਾਰੀ ਦੁਨੀਆ ਨੂੰ ਹੈਰਾਨ ਕਰਤਾ। ਰਿਜ਼ਲਟ ਕੀ ਸਾਹਮਣੇ ਆਇਆ? ਜਿਹੜਾ ਬੰਦਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੋਈ 10 ਮਿੰਟ, 15 ਮਿੰਟ, 20 ਮਿੰਟ, ਜਿੰਨਾ ਵੀ ਹੋ ਸਕਦਾ ਰੱਬ ਨੂੰ ਯਾਦ ਕਰਦਾ, ਧਿਆਨ ਟਿਕਾਉਣ ਦੀ ਕੋਸ਼ਿਸ਼ ਕਰਦਾ, ਆਪਣੇ ਵਿਚਾਰਾਂ ਨੂੰ ਸ਼ਾਂਤ ਕਰਕੇ ਪ੍ਰਮਾਤਮਾ ਦਾ ਨਾਮ ਜਪਦਾ, ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਫਰਕ ਪੈਂਦਾ ਹੈ ਕਿ ਉਹਦੇ ਅੰਦਰ ਸਟ੍ਰੈਸ ਆਮ ਲੋਕਾਂ ਨਾਲੋਂ ਘਟ ਜਾਂਦੀ ਹੈ, ਟੈਨਸ਼ਨ ਆਮ ਲੋਕਾਂ ਨਾਲੋਂ ਘੱਟ ਹੁੰਦੀ ਹੈ।
ਡਿਪਰੈਸ਼ਨ ਆਮ ਲੋਕਾਂ ਨਾਲੋਂ ਘੱਟ ਹੁੰਦਾ ਹੈ, ਚਿੰਤਾ ਆਮ ਲੋਕਾਂ ਨਾਲੋਂ ਘੱਟ ਹੁੰਦੀ ਹੈ। ਹੁਣ ਇਦੋਂ ਵੱਡਾ ਕੋਈ ਸਬੂਤ ਹੋ ਸਕਦਾ? ਹੁਣ ਕਈ ਬੰਦੇ ਚਲੋ ਕਿੰਤੂ ਪਰੰਤੂ ਕਰ ਦਿੰਦੇ ਨੇ ਵੀ ਇਹਦੇ ਨਾਲ ਨਾਮ ਜਪਣ ਨਾਲ ਕੀ ਫਰਕ ਪੈਂਦਾ ਸਵੇਰੇ ਉੱਠ ਕੇ। ਹੁਣ ਤੇ ਸਾਇੰਸ ਮੰਨ ਰਹੀ ਹੈ, ਬਕਾਇਦਾ ਇਹਦੇ ਤੇ ਖੋਜਾਂ ਹੋ ਚੁੱਕੀਆਂ ਨੇ, ਬਕਾਇਦਾ ਬ੍ਰੇਨ ਦੇ ਸਕੈਨ ਹੋਏ, EEG ਵਰਗੀਆਂ ਜਿਹੜੇ ਤਰੀਕੇ ਨਾਲ ਸਕੈਨ ਕੀਤੇ ਜਾਂਦੇ ਨੇ, ਉਹ ਬਕਾਇਦਾ ਇਹ ਕਰਕੇ ਫਿਰ ਇਹ ਰਿਜ਼ਲਟ ਸਾਹਮਣੇ ਆਇਆ। 5 ਸਾਲ ਲੱਗੇ ਵੀ ਜਿਹੜੇ ਸਵੇਰੇ ਉੱਠ ਕੇ ਮੈਡੀਟੇਸ਼ਨ ਕਰਦੇ ਨੇ, ਨਾਮ ਜਪਦੇ ਨੇ, ਉਹਨਾਂ 'ਚ ਆਮ ਲੋਕਾਂ ਨਾਲੋਂ ਟੈਨਸ਼ਨ ਘੱਟ ਹੁੰਦੀ ਹੈ। ਜੇ ਤੁਹਾਨੂੰ ਵੀ ਟੈਨਸ਼ਨ ਹੈ, ਚਿੰਤਾ ਹੈ, ਡਿਪਰੈਸ਼ਨ ਹੈ, ਤੇ ਤੁਸੀਂ ਵੀ ਸਵੇਰ ਤੋਂ ਹੀ ਸ਼ੁਰੂ ਕਰ ਦਿਓ। ਅਰਦਾਸ ਕਰਕੇ ਜਾਓ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਵੀ ਮੈਂ ਸਵੇਰ ਤੋਂ ਮਹਾਰਾਜ ਮੈਨੂੰ ਅੰਮ੍ਰਿਤ ਵੇਲੇ ਉਠਾਇਆ ਕਰ ਤੇ ਆਪਣੇ ਨਾਮ ਵਿੱਚ ਜੋੜਿਆ ਕਰ। ਜ਼ਿਆਦਾ ਨਹੀਂ ਬਹਿ ਸਕਦੇ, ਪ੍ਰੈਕਟਿਸ ਹੈ ਨਾ, ਕਿਉਂਕਿ ਇੱਕਦਮ ਤੇ ਆਪਾਂ ਨਹੀਂ ਸੋਚੀ ਹੁਣ ਵੀ 1 ਘੰਟਾ ਬਹਿ ਕੇ ਜਪ ਲਈਏ, ਔਖਾ ਲੱਗਦਾ ਹੈ। 10 ਮਿੰਟ ਤੋਂ ਸ਼ੁਰੂ ਕਰ ਲਓ ਵੀ 10 ਮਿੰਟ ਤਾਂ ਮੈਂ ਰੋਜ਼ ਕੱਢਣੇ ਹੀ ਕੱਢਣੇ ਨੇ। ਤੁਸੀਂ 10 ਮਿੰਟ ਤੋਂ ਸ਼ੁਰੂ ਕਰੋ, 15-20 ਦਿਨ ਬਾਅਦ ਤੁਹਾਨੂੰ ਆਪਣੇ ਆਪ ਜੀ ਫਰਕ ਨਜ਼ਰ ਆਉਣ ਲੱਗ ਪਏਗਾ। ਤੁਹਾਡਾ ਸਾਰਾ ਦਿਨ ਬੜਾ ਚੜ੍ਹਦੀ ਕਲਾ 'ਚ ਰਹੇਗਾ, ਸਾਰਾ ਦਿਨ ਆਨੰਦ 'ਚ ਰਹੇਗਾ। ਸਟ੍ਰੈਸ ਜਿਹੜੀ ਆ, ਟੈਨਸ਼ਨ ਘਟ ਜਾਏਗੀ, ਚਿੰਤਾ ਘਟਣੀ ਸ਼ੁਰੂ ਹੋ ਜਾਏਗੀ। ਨਾਮ ਵਿੱਚ ਜੁੜੋ। ਦੂਜਾ ਜਿਹੜਾ ਫਰਕ ਪੈਂਦਾ, ਹੁਣ 4 ਜਿਹੜੇ ਮੁੱਖ ਫਰਕ ਪੈਂਦੇ ਨੇ ਉਹ ਇਹਨਾਂ ਖੋਜਾਂ ਦੇ ਵਿੱਚ ਸਾਹਮਣੇ ਆਏ। ਇੱਕ ਹੋਰ ਖੋਜ ਹੋਈ ਯੂਨੀਵਰਸਿਟੀ ਆਫ ਹਵਾਈ ਦੇ ਵਿੱਚ, ਉਹ ਵੀ ਕਈ ਸਾਲ ਚੱਲੀ, ਬਈ ਜਿਹੜੇ ਬੰਦੇ ਸਵੇਰੇ ਉੱਠ ਕੇ ਨਾਮ ਜਪਦੇ ਨੇ, ਮੈਡੀਟੇਸ਼ਨ ਕਰਦੇ ਨੇ, ਉਹਨਾਂ 'ਚ ਦਇਆ ਭਾਵ ਜ਼ਿਆਦਾ ਹੋ ਜਾਂਦਾ ਹੈ। ਹੁਣ ਤੁਸੀਂ ਕਈ ਵਾਰੀ ਨਾ ਬੰਦੇ ਦੇ ਮਨ 'ਚ ਖਿਆਲ ਆਉਂਦਾ ਵੀ ਫਲਾਣਾ ਬੰਦਾ ਵੀ ਨਾ ਬੜਾ ਨਾਮ ਜਪਦਾ, ਉਹ ਗੁਰਦੁਆਰੇ ਜਾਂਦਾ, ਉਹ ਤੇ ਝੂਠ ਵੀ ਬੋਲਦਾ, ਉਹ ਇਹ ਕਰਦਾ। ਸਭ ਤੋਂ ਵੱਡੀ ਗੱਲ ਤੇ ਸਾਡੇ ਅੰਦਰ ਇਹ ਪਹਿਲਾ ਸਵਾਲ ਆ ਜਾਂਦਾ, ਅਸੀਂ ਕਿਸੇ ਬਾਰੇ ਨਹੀਂ ਸੋਚਣਾ। ਹਰ ਕੰਮ ਦੇ ਵਿੱਚ 100% ਬੰਦੇ ਸਫਲ ਨਹੀਂ ਹੁੰਦੇ। ਕੋਈ ਹੈ ਇਸ ਤਰ੍ਹਾਂ ਦਾ ਕੰਮ ਜਿਹਦੇ ਵਿੱਚ 100% ਲੋਕ ਸਫਲ ਹੁੰਦੇ ਹੋਣ। ਰੇਸ਼ੋ ਹੁੰਦੀ ਹੈ ਨਾ, ਉਹ 50-60 ਦੀ ਵੀ ਹੋ ਸਕਦੀ ਹੈ, ਉਹ 70 ਤੋਂ 80% ਤੱਕ ਦੀ ਵੀ ਹੋ ਸਕਦੀ ਹੈ। ਧਰਮ ਦੇ ਵਿੱਚ ਵੀ ਸਾਰੇ ਬੰਦੇ ਸਫਲ ਨਹੀਂ ਹੁੰਦੇ। ਅਸੀਂ ਹਮੇਸ਼ਾ ਕਹਿ ਦਿੰਦੇ ਵੀ ਉਹ ਫਲਾਣਾ ਬੰਦਾ ਜੀ ਗੁਰਦੁਆਰੇ ਵੀ ਜਾਂਦਾ, ਉਹਨੇ ਅੰਮ੍ਰਿਤ ਵੀ ਛਕਿਆ ਜੀ, ਉਹ ਠੱਗੀਆਂ ਵੀ ਮਾਰਦਾ, ਝੂਠ ਬੋਲਦਾ, ਉਹ ਬੰਦਾ ਫੇਲ ਹੋ ਗਿਆ। ਉਹ ਧਰਮ ਦੇ ਰਾਹ ਤੇ ਤੁਰਿਆ ਸੀ, ਉਹ ਫੇਲ ਹੋ ਗਿਆ। ਸਾਰੇ ਬੰਦੇ ਪਾਸ ਨਹੀਂ ਹੁੰਦੇ। ਹੁਣ ਅਸੀਂ ਫੇਲ ਵੱਲ ਥੋੜਾ ਵੇਖਣਾ, ਅਸੀਂ ਉਹਨਾਂ ਨੂੰ ਫੜ ਕੇ ਬਹਿ ਜਾਂਦੇ ਹਾਂ। ਔਰ ਧਰਮ ਦੇ ਰਾਹ ਤੇ ਤੁਰਦੇ ਹਾਂ, ਸਭ ਤੋਂ ਵੱਡੀ ਦਿੱਕਤ ਇਹ ਹੈ ਸਾਡੇ ਵਿੱਚ, ਆਮ ਲੋਕਾਂ 'ਚ, ਅਸੀਂ ਹਮੇਸ਼ਾ ਉਹਨਾਂ ਨੂੰ ਵੇਖਦੇ ਹਾਂ ਜਿਹੜੇ ਫੇਲ ਹੋ ਚੁੱਕੇ ਨੇ। ਜਦੋਂ ਵੀ ਧਰਮ ਦੀ ਗੱਲ ਹੁੰਦੀ ਹੈ, ਜਦੋਂ ਗੁਰਬਾਣੀ ਪੜ੍ਹਨ ਦੀ ਗੱਲ ਆ ਜਾਏ, ਅੰਮ੍ਰਿਤ ਛਕਣ ਦੀ ਗੱਲ ਆ ਜਾਏ, ਝੱਟ ਬੰਦੇ ਅੱਗੋਂ ਇੱਕ ਸਵਾਲ ਕਰ ਦੇਣਗੇ ਵੀ ਫਲਾਣਾ ਬੰਦਾ ਵੀ ਹੈ ਜੀ, ਉਹਦੇ ਨਾਲੋਂ ਤਾਂ ਫਿਰ ਅਸੀਂ ਚੰਗੇ ਅੰਮ੍ਰਿਤ ਨਹੀਂ ਛਕਿਆ, ਉਹ ਤੇ ਅੰਮ੍ਰਿਤ ਛਕ ਕੇ ਮੀਟ ਵੀ ਖਾਂਦਾ, ਕੋਈ ਕਹਿੰਦਾ ਉਹ ਸ਼ਰਾਬ ਵੀ ਪੀ ਲੈਂਦਾ, ਕੋਈ ਕਹਿੰਦਾ ਉਹ ਜੀ ਠੱਗੀਆਂ ਵੀ ਮਾਰਦਾ। ਉਹ ਬੰਦਾ ਫੇਲ ਹੋ ਗਿਆ। ਔਰ ਫੇਲ ਬੰਦੇ ਦਾ ਅਸੀਂ ਬਾਰ-ਬਾਰ ਜ਼ਿਕਰ ਕਿਉਂ ਕਰੀਏ, ਉਹਦੇ ਵੱਲ ਕਿਉਂ ਵੇਖੀਏ? ਅਸੀਂ ਉਹ ਵੇਖਣਾ ਜਿਹੜੇ ਪਾਸ ਹੋ ਗਏ ਨੇ, ਜਿਹੜੇ ਸਹੀ ਤੁਰ ਰਹੇ ਨੇ ਕਿਸੇ ਰਾਹ ਤੇ। ਜਦੋਂ ਅਸੀਂ ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ ਕਿ ਅਸੀਂ ਉਹਨਾਂ ਲੋਕਾਂ ਵੱਲ ਵੇਖਦੇ ਹਾਂ ਜਿਹੜੇ ਫੇਲ ਹੋ ਚੁੱਕੇ ਨੇ। ਬੰਦਾ ਬਿਜ਼ਨਸ ਹਮੇਸ਼ਾ ਉਹਦੇ ਵੱਲ ਵੇਖ ਕੇ ਸ਼ੁਰੂ ਕਰਦਾ ਜਿਹੜਾ ਪਾਸ ਹੋ ਗਿਆ, ਜਿਹੜਾ ਸਕਸੈਸ ਹੋ ਗਿਆ। ਅਸੀਂ ਕੋਈ ਕੰਮ ਧੰਦਾ ਸ਼ੁਰੂ ਕਰਨਾ ਹੋਵੇ ਨਾ, ਅਸੀਂ ਉਹਦੇ ਵੱਲ ਵੇਖਦੇ ਹਾਂ ਜਿਹੜਾ ਪਾਸ ਹੋ ਗਿਆ, ਸਕਸੈਸ ਹੋ ਗਿਆ। ਪਰ ਜਦੋਂ ਧਰਮ ਦੀ ਗੱਲ ਆਉਂਦੀ ਹੈ, ਅਸੀਂ ਉਹਦੇ ਵੱਲ ਵੇਖਦੇ ਹਾਂ ਜਿਹੜਾ ਫੇਲ ਹੋ ਗਿਆ, ਜਿਹੜਾ ਫੇਲ ਹੋ ਚੁੱਕਿਆ। ਔਰ ਕੋਈ ਵੀ ਕੰਮ ਦੁਨੀਆ ਦਾ, ਉਹਦੇ 'ਚ 100% ਸਕਸੈਸ ਲੋਕ ਨਹੀਂ ਹੁੰਦੇ, ਉਹਦੇ 'ਚ ਫੇਲ ਵੀ ਹੁੰਦੇ ਨੇ, ਪਾਸ ਵੀ ਹੁੰਦੇ ਨੇ। ਇਸੇ ਤਰ੍ਹਾਂ ਹੀ ਧਰਮ ਦਾ ਰਾਹ ਹੈ, ਕਈ ਤੁਰਦੇ ਨੇ, ਕਈ ਪਖੰਡੀ ਬਣਾ ਲੈਂਦੇ ਨੇ, ਉਹ ਫੇਲ ਹੋ ਜਾਂਦੇ ਨੇ। ਅਸੀਂ ਉਹਨਾਂ ਵੱਲ ਵੇਖਣਾ ਜਿਹੜੇ ਪਾਸ ਹੋ ਗਏ ਨੇ। ਪਹਿਲਾ ਫਰਕ ਇਹ ਪੈਂਦਾ ਹੈ, ਜੇ ਨਾਮ ਜਪਣ ਨਾਲ ਸਟ੍ਰੈਸ ਘਟਦੀ ਹੈ, ਡਿਪਰੈਸ਼ਨ ਘਟਦਾ। ਦੂਜਾ ਫਰਕ ਜਿਹੜਾ ਪੈਂਦਾ, ਬੰਦੇ ਦਾ ਜਿਹੜਾ ਧਿਆਨ ਹੈ ਨਾ, ਉਹ ਜ਼ਿਆਦਾ ਕੇਂਦਰਿਤ ਹੋਣ ਲੱਗ ਪੈਂਦਾ। ਇਹ ਵੀ ਰਿਸਰਚ ਵਿੱਚ ਸਾਹਮਣੇ ਆਇਆ। ਧਿਆਨ ਜਿਹੜਾ ਹੈ ਉਹ ਕੇਂਦਰਿਤ ਹੋਣ ਲੱਗ ਪੈਂਦਾ। ਧਿਆਨ ਕੇਂਦਰਿਤ ਦਾ ਕੀ ਮਤਲਬ ਹੈ? ਮੰਨ ਲਓ ਅਸੀਂ ਆਮ ਬੰਦੇ ਦੀ ਗੱਲ ਕਰ ਲਈਏ, ਸਾਡਾ ਧਿਆਨ ਨਾ ਖਿੰਡਿਆ ਹੋਇਆ, ਅਸੀਂ ਕਿਸੇ ਨਾਲ ਗੱਲਬਾਤ ਵੀ ਕਰ ਰਹੇ ਹੁੰਦੇ ਹਾਂ ਨਾ, ਵਿੱਚ ਵਿੱਚ ਅਸੀਂ ਗਵਾਚ ਜਾਂਦੇ ਹਾਂ ਕਿਤੇ ਹੋਰ। ਫਿਰ ਅਸੀਂ ਕਹਿੰਦੇ ਹਾਂ ਦੁਬਾਰਾ ਵੀ ਮੈਂ ਤਾਂ ਗੱਲ ਸੁਣੀ ਨਹੀਂ। ਕਿਉਂ? ਕਿਉਂਕਿ ਸਾਡਾ ਧਿਆਨ ਖਿੰਡਿਆ ਹੋਇਆ ਸੀ। ਤੁਸੀਂ ਵੇਖਿਆ, ਅਸੀਂ ਕੋਈ ਵੀ ਕੰਮ ਕਰਦੇ ਹੁੰਦੇ ਹਾਂ ਨਾ, ਮੰਨ ਲਓ ਗੱਡੀ ਵੀ ਚਲਾ ਰਹੇ ਹਾਂ, ਧਿਆਨ ਸਾਡਾ ਕਿਤੇ ਪਹੁੰਚਿਆ ਹੁੰਦਾ। ਅਸੀਂ ਖੇਤਾਂ 'ਚ ਕੰਮ ਕਰ ਰਹੇ ਹਾਂ, ਧਿਆਨ ਕਿਤੇ ਪਹੁੰਚਿਆ। ਦੁਕਾਨ ਤੇ ਬੈਠੇ ਹਾਂ, ਧਿਆਨ ਸਾਡਾ ਕਿਤੇ ਪਹੁੰਚਿਆ। ਗੱਲ ਕਿਸੇ ਨਾਲ ਕਰ ਰਹੇ ਹਾਂ, ਧਿਆਨ ਕਿਤੇ ਪਹੁੰਚਿਆ ਹੋਇਆ। ਕਿਉਂ? ਕਿਉਂਕਿ ਸਾਡਾ ਧਿਆਨ ਜਿਹੜਾ ਉਹ ਖਿੰਡਿਆ ਹੋਇਆ, ਇੱਕ ਥਾਂ ਟਿਕਦਾ ਨਹੀਂ।
ਜਦੋਂ ਤੁਸੀਂ ਸਿਮਰਨ 'ਚ ਜੁੜਨ ਲੱਗ ਪਓਗੇ ਨਾ, ਤੁਹਾਡਾ ਧਿਆਨ ਇੱਕਦਮ ਕੇਂਦਰਿਤ ਹੋਣ ਲੱਗ ਪਏਗਾ। ਜੇ ਤੁਸੀਂ ਕਿਸੇ ਨਾਲ ਗੱਲ ਵੀ ਕਰ ਰਹੇ ਹੋਵੋਗੇ ਨਾ, ਤੁਸੀਂ ਉਦੋਂ ਗੱਲ ਹੀ ਕਰ ਰਹੇ ਹੋਵੋਗੇ ਜਾਂ ਗੱਲ ਸੁਣ ਰਹੇ ਹੋਵੋਗੇ, ਤੁਹਾਡਾ ਧਿਆਨ ਕਿਤੇ ਹੋਰ ਨਹੀਂ ਭਟਕ ਰਿਹਾ ਹੋਏਗਾ, ਬਿਲਕੁਲ ਉਸ ਜਗ੍ਹਾ ਤੇ ਹੋਏਗਾ। ਜੇ ਗੱਡੀ ਚਲਾ ਰਹੇ ਹੋਵੋਗੇ ਤੇ ਬਿਲਕੁਲ ਸੜਕ ਤੇ ਹੋਏਗਾ, ਵੀ ਕਿਹੜੀ ਕਿਹੜੀ ਗੱਡੀ ਮੇਰੇ ਕੋਲ ਲੰਘ ਗਈ ਹੈ, ਅੱਗੇ ਕਿਹੜੀ ਚੀਜ਼ ਆ ਰਹੀ ਹੈ, ਕੀ ਕਰਨਾ ਹੈ। ਜੇ ਕੋਈ ਤੁਸੀਂ ਦੁਕਾਨ ਤੇ ਬੈਠੇ ਕੰਮ ਕਰ ਰਹੇ ਹੋ ਨਾ, ਤੇ ਧਿਆਨ ਬਿਲਕੁਲ ਉਸ ਜਗ੍ਹਾ ਤੇ ਹੋਏਗਾ। ਅੱਜ ਸਾਡਾ ਧਿਆਨ ਖਿੰਡਿਆ ਹੋਇਆ। ਹੁਣ ਸੰਗਤ ਵਿੱਚ ਵੀ ਬੈਠੇ ਆ ਨਾ, ਤੇ ਬਹੁਤ ਸਾਰੇ ਗੁਰਮੁਖ ਪਿਆਰੇ ਇਸ ਤਰ੍ਹਾਂ ਦੇ ਹੋਣੇ ਆ ਜਿਨ੍ਹਾਂ ਦਾ ਧਿਆਨ ਖਿੰਡਿਆ ਹੋਣਾ, ਕਿਤੇ ਦਾ ਕਿਤੇ ਪਹੁੰਚਿਆ ਹੋਣਾ। ਸੁਲਤਾਨਪੁਰ ਦੀ ਧਰਤੀ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਮਸਜਿਦ ਵਿੱਚ ਕਾਜੀ ਨੂੰ ਤੇ ਉਸ ਨਵਾਬ ਨੂੰ ਇਹ ਸਮਝਾਇਆ ਸੀ, ਜਿਹੜੇ ਕਹਿੰਦੇ ਸੀ ਨਾ ਸਾਡੇ ਨਾਲ ਨਮਾਜ਼ ਚੱਲ ਕੇ ਪੜ੍ਹੋ, ਤੇ ਮਹਾਰਾਜ ਨੇ ਕਿਹਾ ਸੀ ਵੀ ਨਮਾਜ਼ ਕਿਹਦੇ ਨਾਲ ਪੜ੍ਹੀਏ, ਧਿਆਨ ਤੇ ਤੁਹਾਡਾ ਖਿੰਡਿਆ ਹੋਇਆ, ਧਿਆਨ ਤੇ ਤੁਹਾਡਾ ਕੇਂਦਰਿਤ ਹੈ ਹੀ ਨਹੀਂ। ਅਸੀਂ ਨਿਤਨੇਮ ਕਰਨ ਬੈਠੇ ਆ, ਇੱਕ ਓਂਕਾਰ ਤੋਂ ਸ਼ੁਰੂ ਕੀਤਾ, ਮੂਲ ਮੰਤਰ ਪੜ੍ਹਿਆ, ਉਦੋਂ ਪਤਾ ਲੱਗਦਾ ਜਦੋਂ ਜਿੰਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਕੁਜਲੇ ਕੀਤੀ ਛੁੱਟੀ ਨਾਲ। ਪਤਾ ਹੀ ਨਾ ਲੱਗਾ ਪਾਠ ਕਦੋਂ ਹੋ ਗਿਆ। ਕਿਉਂ? ਕਿਉਂਕਿ ਧਿਆਨ ਖਿੰਡ ਗਿਆ। ਜਦੋਂ ਨਾਮ ਵਿੱਚ ਜੁੜਨ ਲੱਗ ਜਾਾਂਗੇ ਔਰ ਜਿਵੇਂ ਜਿਵੇਂ ਪ੍ਰੈਕਟਿਸ ਵੱਧਦੀ ਜਾਏਗੀ, ਧਿਆਨ ਇੱਕੋ ਜਗ੍ਹਾ ਤੇ ਕੇਂਦਰਿਤ ਹੋਣ ਲੱਗ ਪਏਗਾ। ਇਹ ਸਭ ਤੋਂ ਵੱਡਾ ਫਰਕ ਪੈਂਦਾ ਹੈ। ਸਾਧ ਸੰਗਤ ਜੀ, ਤੀਜਾ ਜਿਹੜਾ ਸਭ ਤੋਂ ਵੱਡਾ ਫਰਕ ਪੈਂਦਾ ਹੈ, ਬੰਦਾ ਸ਼ਾਂਤ ਰਹਿਣ ਲੱਗ ਪੈਂਦਾ ਹੈ, ਗੁੱਸਾ ਘਟ ਜਾਂਦਾ ਹੈ, ਬੰਦਾ ਕਾਹਲਾ ਨਹੀਂ ਪੈਂਦਾ, ਪੇਸ਼ੈਂਸ ਵਧਣ ਲੱਗ ਪੈਂਦਾ। ਅੱਜ ਸਾਡੇ 'ਚ ਕਾਹਲ ਵੀ ਬੜੀ ਜ਼ਿਆਦਾ ਹੈ, ਸਬਰ ਨਹੀਂ ਹੈ, ਪੇਸ਼ੈਂਸ ਨਹੀਂ, ਕਾਹਲੇ ਪੈ ਜਾਂਦੇ ਆ, ਗੁੱਸਾ ਆ ਜਾਂਦਾ ਇੱਕਦਮ। ਔਰ ਜਦੋਂ ਅਸੀਂ ਨਾਮ ਵਿੱਚ ਰੋਜ਼ ਜੁੜਨ ਲੱਗ ਪਵਾਂਗੇ, ਸਭ ਤੋਂ ਵੱਡਾ ਜਿਹੜਾ ਸਾਡੇ 'ਚ ਪਰਿਵਰਤਨ ਆਏਗਾ ਗੁਰਮੁਖ ਪਿਆਰਿਓ, ਉਹ ਇਹ ਆਏਗਾ ਕਿ ਸਾਡਾ ਮਨ ਸ਼ਾਂਤ ਰਹਿਣ ਲੱਗ ਪਏਗਾ, ਸਾਡਾ ਮਨ ਸਬਰ ਵਿੱਚ ਆ ਜਾਏਗਾ, ਪੇਸ਼ੈਂਸ ਵਿੱਚ ਆ ਜਾਏਗਾ, ਫਿਰ ਕਾਹਲੀ ਨਹੀਂ ਕਰੇਗਾ ਮਨ। ਜਦੋਂ ਅਸੀਂ ਨਾਮ ਵਿੱਚ ਜੁੜਨ ਲੱਗ ਪਾਂਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਨਾ ਨਾਮ ਦੀ ਬੜੀ ਵਡਿਆਈ ਦੱਸੀ ਆ ਪਾਤਸ਼ਾਹ ਜੀ ਨੇ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਿਮੰਡ। ਹੋਰ ਵੀ ਕਿੰਨੇ ਹੀ ਬਚਨ ਅਸੀਂ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ। ਨਾਮ ਦੀ ਵਡਿਆਈ, ਨਾਮ ਕਿਵੇਂ ਜਪਣਾ, ਔਰ ਨਾਮ ਜਪਣ ਵਾਲਿਆਂ ਦੀ ਕਿਵੇਂ ਦੀ ਅਵਸਥਾ ਬਣ ਜਾਂਦੀ ਹੈ, ਇਹੀ ਤੇ ਜ਼ਿਕਰ ਕੀਤਾ ਪਾਤਸ਼ਾਹ ਜੀ ਨੇ। ਪਰ ਅਸੀਂ ਇਹਨੂੰ ਬੜਾ ਔਖਾ ਬਣਾ ਲਿਆ, ਤੇ ਔਖਾ ਬਣਾਉਣ ਕਰਕੇ ਇਹਦੇ ਤੋਂ ਦੂਰ ਹਟ ਗਏ, ਜਾਂ ਇੱਧਰ ਅਸੀਂ ਧਿਆਨ ਹੀ ਨਹੀਂ ਦਿੰਦੇ। ਸਾਧ ਸੰਗਤ, ਤੀਜਾ ਜਿਹੜਾ ਫਰਕ ਪੈਂਦਾ ਹੈ ਉਹ ਇਹ ਪੈਂਦਾ ਕਿ ਬੰਦੇ ਦਾ ਮਨ ਸ਼ਾਂਤ ਹੋ ਜਾਂਦਾ ਹੈ, ਕਾਹਲ ਘਟ ਜਾਂਦੀ ਹੈ। ਅੱਜ ਸਾਨੂੰ ਅੰਦਰੋਂ ਬੜੀ ਕਾਹਲ ਲੱਗੀ ਰਹਿੰਦੀ ਹੈ, ਔਰ ਦੁਨੀਆ ਵਿੱਚ ਇੰਨੀ ਭੱਜ ਦੌੜ ਹੈ, ਅੱਜ ਬੰਦਾ ਦੂਜੇ ਨਾਲੋਂ ਨਿਕਲਣ ਦੀ ਕਾਹਲ ਵਿੱਚ ਹੈ। ਇੱਕ ਦੌੜ ਲੱਗੀ ਹੋਈ ਹੈ ਵੀ ਇੱਕ ਬਸ ਦੂਜੇ ਤੋਂ ਅੱਗੇ ਨਿਕਲ ਜਾਈਏ ਕਿਸੇ ਤਰੀਕੇ ਵੀ। ਛੋਟੀ ਜੀ ਜ਼ਿੰਦਗੀ ਹੈ, ਔਰ ਥੋੜਾ ਜਿਹਾ ਲਿਮਟਡ ਜਿਹਾ ਸਾਨੂੰ ਟਾਈਮ ਮਿਲਿਆ। ਕਿੰਨੀ ਕੁ ਉਮਰ ਹੈ ਬੰਦੇ ਦੀ? ਕੋਈ 60-70 ਸਾਲ ਦਾ ਟਾਈਮ ਹੈ, ਕੋਈ ਬਹੁਤਾ ਸਮਾਂ ਨਹੀਂ ਹੈ। ਜੇ ਤੁਸੀਂ ਸੂਰਜ ਦੀ ਉਮਰ ਦੇ ਹਿਸਾਬ ਨਾਲ ਵੇਖੋਗੇ ਜਾਂ ਧਰਤੀ ਦੀ ਆਪਾਂ ਉਮਰ ਦੀ ਗੱਲ ਕਰ ਲਈਏ ਤਾਂ ਕੋਈ 5-6 ਕਰੋੜ ਤੋਂ ਉੱਪਰ ਸਮਾਂ ਹੋ ਚੁੱਕਿਆ। ਸਾਇੰਸ ਕਹਿੰਦੀ ਹੈ ਧਰਤੀ ਬਣੀ ਨੂੰ, ਤੇ ਸੂਰਜ ਨੂੰ ਤੇ ਇਸ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ। ਜਿਹੜੀਆਂ ਅੱਜ ਤੋਂ 5000 ਸਾਲ ਪਹਿਲਾਂ ਘਟਨਾਵਾਂ ਵਾਪਰੀਆਂ, ਮੰਨ ਲਓ ਜੇ ਮਹਾਭਾਰਤ ਦਾ ਯੁੱਧ ਵੀ ਹੋਇਆ ਜਾਂ ਹੋਰ ਵੱਡੀਆਂ ਵੱਡੀਆਂ ਇਤਿਹਾਸਕ ਘਟਨਾਵਾਂ ਵਾਪਰੀਆਂ, ਸੂਰਜ ਤੇ ਉਦੋਂ ਵੀ ਇਹੀ ਸੀ, ਧਰਤੀ ਤੇ ਉਦੋਂ ਵੀ ਇਹੀ ਸੀ, ਚੰਦਰਮਾ ਤੇ ਉਦੋਂ ਵੀ ਇਹੀ ਸੀ, ਕਿਉਂਕਿ ਇਹਨਾਂ ਦੀ ਉਮਰ ਬੜੀ ਜ਼ਿਆਦਾ ਹੈ। ਤੇ ਇਹਨਾਂ ਦੀ ਉਮਰ ਦੇ ਮੁਕਾਬਲੇ ਬੰਦੇ ਦੀ ਉਮਰ ਕਿੰਨੀ ਕੁ? ਇੱਕ ਪਾਸੇ ਧਰਤੀ ਦੀ ਉਮਰ ਮੰਨ ਲਓ 5 ਕਰੋੜ ਸਾਲ ਵੀ ਅੱਜ ਹੋ ਚੁੱਕੇ ਨੇ, ਤੇ ਅੱਗੇ ਪਤਾ ਨਹੀਂ ਕਿੰਨੇ ਸੌ ਕਰੋੜ ਸਾਲ ਹੋਰ ਇਸ ਧਰਤੀ ਨੇ ਰਹਿਣਾ ਹੈ। ਤੇ ਇਹਦੇ ਮੁਕਾਬਲੇ ਜੇ ਕੋਈ ਬੰਦਾ 70-80 ਸਾਲ 100 ਸਾਲ ਜਿਉਂ ਵੀ ਜਾਂਦਾ ਹੈ, ਉਹ ਤੇ ਇੰਜ ਹੈ ਵੀ ਜਿਵੇਂ ਅਸੀਂ ਅੱਖ ਝਮਕਦੇ ਹਾਂ, ਇੱਕ ਪਲ ਦਾ ਸਮਾਂ, ਜਿਵੇਂ ਅੱਖ ਨਹੀਂ ਝਮਕਦੇ, ਇੱਕ ਪਲ ਲੱਗਦਾ, ਬਸ ਇੱਕ ਸੈਕਿੰਡ। ਬੰਦਾ ਆਇਆ ਤੇ ਗਿਆ, ਤੇ ਅਸੀਂ ਕਿੰਨਾ ਘੁੱਟ-ਘੁੱਟ ਕੇ ਸੰਸਾਰ ਨੂੰ ਫੜਦੇ ਹਾਂ ਵੀ ਮੇਰਾ ਧਨ, ਮੇਰਾ ਪਰਿਵਾਰ, ਮੇਰੀ ਜ਼ਮੀਨ, ਇਹ ਮੇਰਾ ਰੁਤਬਾ, ਇਹ ਮੇਰੀ ਪਦਵੀ, ਕਿੰਨਾ ਘੁੱਟ-ਘੁੱਟ ਕੇ ਫੜਦੇ ਹਾਂ। ਪਰ ਜੇ ਅਸੀਂ ਸੂਰਜ, ਧਰਤੀ, ਇਹ ਪੂਰੇ ਬ੍ਰਹਿਮੰਡ ਦੀ ਗੱਲ ਕਰੀਏ, ਜੇ ਇਹਦੀ ਉਮਰ ਦੀ ਗੱਲ ਕਰੀਏ, ਤੇ ਬੰਦੇ ਦੀ ਉਮਰ ਜਿਹੜੀ ਹੈ ਉਹ ਬੜੀ ਛੋਟੀ ਹੈ, ਬੜੀ ਛੋਟੀ ਹੈ। ਪਰ ਸਾਧ ਸੰਗਤ ਜੀ, ਇਹਦੇ ਚੋਂ ਸਾਨੂੰ ਇਹੀ ਸਿੱਖਣ ਵਾਸਤੇ ਮਿਲਦਾ ਹੈ ਕਿ ਨਾਮ ਵਿੱਚ ਜੁੜ ਕੇ
ਆਪਣੀ ਸਟ੍ਰੈਸ ਘੱਟ ਕਰੀਏ, ਚਿੰਤਾ ਘੱਟ ਕਰੀਏ, ਟੈਨਸ਼ਨ ਘੱਟ ਕਰੀਏ, ਨਾਮ ਵਿੱਚ ਜੁੜ ਕੇ ਸ਼ਾਂਤ ਹੋਈਏ। ਹੋਰ ਜਿੰਨੇ ਵੀ ਅਸੀਂ ਰਾਹ ਲੱਭਦੇ ਹਾਂ, ਇਹ ਸਾਰੇ ਰਾਹ ਕਦੇ ਅੰਦਰ ਦਾ ਸੁੱਖ ਨਹੀਂ ਦੇ ਸਕਦੇ। ਜਿੰਨੇ ਵੀ ਅਸੀਂ ਰਾਹਾਂ ਤੇ ਭਟਕਦੇ ਹਾਂ ਵੀ ਇਹਦੇ ਨਾਲ ਸ਼ਾਇਦ ਮੈਨੂੰ ਅੰਦਰ ਦਾ ਸਕੂਨ ਮਿਲ ਜਾਏ, ਅੰਦਰ ਦੀ ਸ਼ਾਂਤੀ ਮਿਲ ਜਾਏ, ਕਿਉਂਕਿ ਜਿੰਨੇ ਰਾਹ ਨੇ ਇਹ ਸਾਰੇ ਬਾਹਰੋਂ ਅਸੀਂ ਖੋਜ ਰਹੇ ਹਾਂ। ਗੁਰੂ ਸਾਹਿਬ ਦੀ ਬਾਣੀ ਦਾ ਬਚਨ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾਂ, ਤੋਹੀ ਸੰਗ ਸਮਾਈ, ਪੋਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। 9ਵੇਂ ਪਾਤਸ਼ਾਹ ਦਾ ਬਚਨ ਹੈ। ਸਤਿਗੁਰੂ ਕਹਿੰਦੇ ਬਾਰ-ਬਾਰ ਕਿੱਥੇ ਭਟਕਦਾ ਫਿਰਦਾ। ਪਰ ਵੇਖੋ, ਬਾਹਰ ਭਟਕਣਾ ਸੌਖਾ ਹੈ, ਅੰਦਰੋਂ ਖੋਜ ਕਰਨੀ ਬੜੀ ਔਖੀ ਹੈ। ਬਾਹਰੋਂ ਤੇ ਬੰਦੇ ਨੇ ਪਤਾ ਨਹੀਂ ਕੀ ਕੁਛ ਕਿੰਨੀਆਂ ਖੋਜਾਂ ਕਰ ਲਈਆਂ ਨੇ। ਸਮੁੰਦਰ ਖੋਜ ਲਏ, ਧਰਤੀ ਨੂੰ ਖੋਜ ਲਿਆ, ਰੁੱਖਾਂ ਬੂਟਿਆਂ ਦੀ ਖੋਜ ਕਰ ਲਈ, ਚੰਦਰਮਾ ਤੱਕ ਖੋਜ ਲਿਆ, ਮੰਗਲ ਗ੍ਰਹਿ ਤੱਕ ਬੰਦਾ ਪਹੁੰਚ ਗਿਆ। ਪਰ ਅੰਦਰ ਦੀ ਖੋਜ ਕਰਨੀ ਇਹਨਾਂ ਸਾਰੀਆਂ ਖੋਜਾਂ ਤੋਂ ਜ਼ਿਆਦਾ ਔਖੀ ਹੈ। ਆਪਣੇ ਆਪ ਨੂੰ ਖੋਜਣਾ। ਔਰ ਜਦੋਂ ਅਸੀਂ ਆਪਣੇ ਆਪ ਨੂੰ ਖੋਜਣਾ ਸ਼ੁਰੂ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਕੀ ਮਿਲਦਾ? ਜਿਵੇਂ ਮੰਨ ਲਓ ਧਰਤੀ ਚੋਂ ਅਸੀਂ ਬੋਰ ਕਰਾਉਣਾ, ਪਾਣੀ ਕੱਢਣਾ, ਮਸ਼ੀਨ ਆ ਗਈ, ਬੋਰ ਕਰਨਾ ਸ਼ੁਰੂ ਕੀਤਾ, ਪਹਿਲਾਂ ਕੀ ਨਿਕਲੇਗਾ? ਮਿੱਟੀ ਆਏਗੀ, ਫਿਰ ਰੇਤਾ ਆਏਗਾ, ਚੀਕਨੀ ਮਿੱਟੀ ਆਏਗੀ, ਥੋੜੇ ਬਹੁਤੇ ਕੰਕਰ ਪੱਥਰ ਵੀ ਆ ਸਕਦੇ ਨੇ। ਫਿਰ ਖੋਜ ਕਰਦਿਆਂ ਫਿਰ ਕਿਤੇ ਜਾ ਕੇ ਪਾਣੀ ਜਿਹੜਾ ਉਹ ਮਿਲੇਗਾ। ਅੰਦਰ ਦੀ ਖੋਜ ਵੀ ਇਸੇ ਤਰ੍ਹਾਂ ਦੀ ਹੈ। ਜਦੋਂ ਅੰਦਰ ਝਾਕਣਾ ਸ਼ੁਰੂ ਕਰਾਂਗੇ ਔਰ ਅੰਦਰ ਦੀ ਯਾਤਰਾ ਸ਼ੁਰੂ ਹੋਏਗੀ, ਸਭ ਤੋਂ ਪਹਿਲਾਂ ਕੀ ਮਿਲੇਗਾ? ਸਾਡੇ ਆਪਣੇ ਔਗਣ ਹੀ ਸਾਨੂੰ ਸਭ ਤੋਂ ਪਹਿਲਾਂ ਦਿਸਣੇ ਸ਼ੁਰੂ ਹੋਣਗੇ। ਜਦੋਂ ਅੰਦਰ ਉਤਰਨਾ ਸ਼ੁਰੂ ਕਰਾਂਗੇ ਨਾ, ਪੌੜੀ ਦਾ ਜਿਹੜਾ ਪਹਿਲਾ ਡੰਡਾ ਜਦੋਂ ਉਹਦੇ ਤੇ ਪੈਰ ਧਰਾਂਗੇ ਅਸੀਂ, ਸਭ ਤੋਂ ਪਹਿਲਾਂ ਸਾਨੂੰ ਆਪਣੀਆਂ ਕਮੀਆਂ ਦਿਸਣੀਆਂ ਸ਼ੁਰੂ ਹੋਣਗੀਆਂ। ਔਰ ਜਿੱਦਣ ਆਪਣੀਆਂ ਕਮੀਆਂ ਦਿਸਣ ਲੱਗ ਪਈਆਂ, ਦੁਨੀਆ ਦੇ ਵਿੱਚ ਕੋਈ ਫਿਰ ਬੁਰਾ ਨਜ਼ਰ ਨਹੀਂ ਆਏਗਾ। ਫਿਰ ਨਿੰਦਿਆ ਤੇ ਖਤਮ ਹੀ ਹੋ ਜਾਏਗੀ। ਕਿਹਦੀ ਨਿੰਦਿਆ ਕਰੀਏ? ਕਿਉਂਕਿ ਜਿਹਦੀ ਨਿੰਦਿਆ ਕਰਨ ਲੱਗੇ ਆ, ਉਦੋਂ ਜ਼ਿਆਦਾ ਮਾੜੇ ਔਗਣ ਤੇ ਮੇਰੇ ਆਪਣੇ 'ਚ ਭਰੇ ਹੋਏ ਨੇ, ਜਿਹੜੇ ਮੈਂ ਰੋਜ਼ ਵੇਖਦਾ ਆਪਣੇ ਅੰਦਰ। ਜਦੋਂ ਆਪਣੇ ਆਪ ਦੀ ਖੋਜ ਕਰਨੀ ਸ਼ੁਰੂ ਕਰਾਂਗੇ, ਪਹਿਲਾਂ ਹਨੇਰਾ ਹੀ ਨਜ਼ਰ ਆਏਗਾ। ਪਹਿਲਾਂ ਔਗਣ ਹੀ ਨਜ਼ਰ ਆਉਣਗੇ। ਔਰ ਫਿਰ ਜਿਵੇਂ ਜਿਵੇਂ ਥੱਲੇ ਉਤਰਦੇ ਜਾਵਾਂਗੇ, ਹੋਰ ਆਪਣੇ ਅੰਦਰ ਗਹਿਰਾਈ ਵਿੱਚ ਖੋਜਦੇ ਜਾਵਾਂਗੇ, ਫਿਰ ਇੱਕ ਦਿਨ ਪਰਮਾਤਮਾ ਤੱਕ ਪਹੁੰਚ ਜਾਵਾਂਗੇ। ਫਿਰ ਜਿਹੜੇ ਉਹਦੇ ਤੱਕ ਪਹੁੰਚ ਜਾਂਦੇ ਨੇ, ਫਿਰ ਉਹ ਚੁੱਪ ਹੋ ਜਾਂਦੇ ਨੇ, ਫਿਰ ਸ਼ਾਂਤ ਹੋ ਜਾਂਦੇ ਨੇ। ਫਿਰ ਉਹ ਰੌਲਾ ਨਹੀਂ ਪਾਉਂਦੇ ਵੀ ਮੈਨੂੰ ਰੱਬ ਲੱਭ ਗਿਆ, ਉਹ ਤੁਹਾਨੂੰ ਵੀ ਵਿਖਾ ਦਿਆਂ। ਜਿਹਨੂੰ ਕੋਈ ਸ਼ੈ ਲੱਭ ਜਾਏ, ਉਹ ਰੌਲਾ ਪਾਏਗਾ, ਉਹ ਤੇ ਛੁਪਾ ਲਏਗਾ ਵੀ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਕਬੀਰ ਸਾਹਿਬ ਆਪਣੀ ਬਾਣੀ 'ਚ ਕਹਿੰਦੇ ਨੇ, ਜਿਨ ਹਰ ਪਾਇਓ ਤਿਨੈ ਛਪਾਇਓ, ਕਹੋ ਕਬੀਰ ਛੂਛਾ ਘੱਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਕਬੀਰ ਸਾਹਿਬ ਕਹਿੰਦੇ ਜਿਹੜਾ ਖਾਲੀ ਘੜਾ ਹੁੰਦਾ ਨਾ, ਉਹ ਜ਼ਿਆਦਾ ਖੜਕਦਾ, ਉਹ ਜ਼ਿਆਦਾ ਆਵਾਜ਼ ਕਰਦਾ। ਜਿਹੜਾ ਭਰਿਆ ਹੁੰਦਾ ਨਾ, ਉਹ ਤੇ ਸ਼ਾਂਤ ਹੋ ਜਾਂਦਾ ਹੈ, ਉਹ ਤੇ ਚੁੱਪ ਹੀ ਹੋ ਜਾਂਦਾ ਹੈ। ਤੇਰਾ ਪਤਾ ਪੁੱਛੂੰ ਤੋ ਕਿਸਸੇ ਪੁੱਛੂੰ, ਇੱਕ ਸ਼ਾਇਰ ਦੇ ਬੋਲ ਨੇ परमात्मा बारे। कहता तेरा पता पूछूं तो किससे पूछूं, जिसे भी कुछ तेरा पता है वो अपने आप से ही बेखबर है, जिसे भी तेरी कुछ खबर है वो अपने आप से ही बेखबर है। जिन्नू तेरी कुछ खबर मिल गई वो ते चुप हो गया, वो ते शांत हो गया, वो ते दुनिया तो पासे हट गया, वो दुनिया नाल फिर नहीं उलझदा फिरदा, क्योंकि वो अपने आनंद विच ही मस्त है, वो अपनी अंदर दी खोज विच ही मस्त है। उन्नू वो मिल गया जिहड़ा सारी दुनिया दीयां चीज़ां तो ज़्यादा कीमती है, उन्नू वो मिल गया जिहड़ा धन तो ज़्यादा, जमीन तो ज़्यादा, पैसे तो ज़्यादा, रुतबे तो ज़्यादा, पदवी तो ज़्यादा, इन सारिया वस्तुओं तो ज़्यादा कीमती है। और सानू कीमती की लगता है दुनिया के पदार्थ, इस करके साडी खोज बाहर है। और जिन्ना असी बाहर भटकते हैं, जिन्ना असी बाहर भजते हैं, होर दुखी होंदे जाने आ, होर अशांत होंदे जाने आ, होर बेचैन होंदे जाने आ। सो अज तो ही अरदास करके जाओ, सवेर तो 10 मिनट 15 मिनट रोज शुरू करो, मन नूं बड़ी शांति मिलेगी, बड़ा सुकून मिलेगा, दिन बड़ा चढ़दी कला च निकलेगा, दिन बड़ा आनंद विच निकलेगा।